साजन लोको प्रेजेंट। सो आपा आज जेड़ा थोड़े चरणा च प्रसंग रखना है एहो ही प्रसंग रखना भी धर्म भावे किन्नी भी किसे ते गरीबी आ जे पर फिर भी आप दे ना प्यारे नू छड़ना नहीं चाहिदा। सो आप पहला सतनाम तो एक स्वामी जी महाराज लोपो वाले स्वामी दरबारा सिंह महाराज दा के शेर शब्द सुनो लिखिया बया उस तो बाद आपां कविता तुहाडे चरणां च रखांगे। सीन सब नालों उच्ची शान वाले सिफत करा की पीरां दिया पीर तेरी अगों कंठ लाउना योगण हारियां नू जिन्ना तकली शरण अखीर तेरी बड़े माफ कीते रहमतां तेरिया ने नजर पई जा गहर गंभीर तेरी नूरी हुशना बाली दरबार सिंगा मेरे वस जैर दे तस्वीर तेरी मेरे वस जैर दे तस्वीर तेरी। आ देखो सतनाम ने शेर भी स्वामी दरबारा सिंह महाराज का बोलिया बई राधा दे दिल दे विच भगवान दे चरण बसे सी हिरदे च ते ओदे चरण बसे सी ते ओ चरणा दा नजारा लई जांदी सी जिवें मणी वाला सप के मणी नू बाहर रख के उस नू वेखी तुरिया जांदा हुंदा ते इसे तरह मीरा अंदर चरणा दा ध्यान धर के ओ कहिंदी सी फिक्के रंग दुनिया दे मैनू एक तेरा रंग होना चाहीदा। ते आपां इही कविता पहलां पढ़दे आं बई अपने रंगा दे विच मैनू रंगला बई हे पार ब्रह्म हे अकाल पुरख रचनहारे बई सारी दुनिया दे रंग फिक्के है सारी दुनिया दा रंग उतर जूगा ते पर जेड़ा नाम दा रंग है भगवान दा रंग है ओ नहीं उतर सकदा। बड़े प्रेम नाल सुनो भी आप दे रंगा दे विच मैनू रंग लै बिंद्रावन दे विच भगवान ने गौआं चारियां ते अज उतो राजे महाराजे चाके मिट्टी के अपने मस्तक नू लाउंदे भी उत्थे चप्पे चप्पे ते भगवान दे चरण पए है। जमुना किनारे गौआं को चराम दे सामने दिस्यों जी बांसुरी बजाम दे रहना तू मस्त बिना पीते भंग लै आप दे रंगा दे विच मैनू रंग लै। श्याम तेरी मूर्ति बड़ा जशेज ते भगत जना को तार दे हमेश ते भगत जना को तार दे हमेश ते ओ श्याम तेरी मूर्ति बराज शेष ते भगत जना को तार दे हमेश ते भगत जना को तार दे हमेश ते तार अवतार रिपुआ नू डंग लै आप दे रंगा दे विच मैनू रंग लै आप दे रंगा दे विच मैनू रंग लै ओ श्याम रूप चालक दुखा दो आन के कट दो कलेस मेरे दास जान के ओ कट दो कलेस मेरे दास जान के ये ओ रिपू मेरे सिल दी अणी ते टंग लै जी अणी ते टंग लै आप दे रंगा दे विच मैनू रंग लै दाता मैनू रंग लै ओ जमना कनारे गौआं को चराम दे सामने दिसो जी बांसुरी बजाम दे सामने दिसो जी बांसुरी बजाम दे ओ रहना तू मसत बिना पीती भंग लै आप दे रंगा दे विच मैनू रंग लै आप दे रंगा दे विच मैनू रंग लै ओ पीलनी दरोबतां दी आप सार ली तू राम रूप हो के ताड़का संघार ली राम रूप हो के ताड़का संघार ली उमरी च कसदा रहीम दे करंग लै हेम दे करंग लै आप दे रंगा दे विच मैनू रंग लै स्वामी मैनू रंग लै ओ भगत सदा मेरे तंदा लखाई के रचती द्वार का प्रीत लाई के रच दित्ती पूरी तू परीत लाई के ओ कीजिए ज्ञान बिना कीते टंग लै कीजिए ज्ञान कवता दा टंग लै आप दे रंगा दे विच मैनू रंग लै आप दे रंगा दे विच मैनू रंग लै ओ मेवे दर जोधना दे गया सी छड के ये तू बिदर दे खरे बह गया झंडा गड के
भी दर्द करे बह गया चंडा गड के भोजन हंकारी दे लाए अंगल भोजन हंकारी दे लाए अंगल आप दे रंगा दे विच मैनू रंग लै आप दे रंगा दे विच मैनू रंग लै दस पांच पच्ची दी मटा दे वासना तड़कना च तबनी फुरे तरासना तड़कना च तबनी रहे तरासना तमा नस जावे मार के शलंग लै मार के शलंग लै आप दे रंगा दे विच मैनू रंग लै स्वामी मैनू रंग लै संत राम बारता सुना दे सारी जो हो जे दीना नाथ कृपा तमारी जो हो जे दीना नाथ कृपा तमारी जो सभा विच गाइए सोरठ तलंग लै सोरठ तलंग लै आप दे रंगा दे विच मैनू रंग लै स्वामी मैनू रंग लै पीलनी द्रोवता दी आप सार ली राम रूप होके तारका सिंघार ली तू ही राम सी तू ही सर्व व्यापिया हर अवतार एक ही आ ओस अकाल पुरख दी जोत विचो शक्तियां आउंदियां ता भगत सुधामे दे तंदल खाई के रच दित्ती पूरी तू प्रीत लाई के भगत सुधामा कौन सी भगत सुधामा एक गुजरात दा ब्राह्मण सी के ओदे ते अति अंत गरीबी ओदा जिहड़ा माता पिता सी उन्होंने भगत सुधामे नूं उजैन नगरी जिथे उजैन कुंभ भरदा है उजैन नगरी दे विच पढ़न लाता पंडित सदीपन कोले जदों सत्तां अठां सालां दा होया ते भगत सुधामा उथे पढ़दा सी ते इधर भगवान कृष्ण दसदे आ बई जदों 14 साल दे 11 सालां दे होए उदों कंस नूं मार के मथुरा दे विच रहण लागे उहदे माता पिता भगवान कृष्ण दे देवकी ते वासुदेव उहनां ने आख्या भी अपना लड़का चलो यह पहला तो आनंद बाबे दे घरे सी ते उदो कुछ पढ़ ना सकिया उथे गौआं चारदा रहा हुण यह राज गद्दी ते बैठण दे काबिल है ते इहनू विद्या पढ़ाइए भगवान कृष्ण ते शेष नाग अवतार बलनाग बलराम जी को अजैन नगरी पंडित सदीपन कोले पढ़न वास्ते भेजिया गया ता पंडित सदीपन कोले कहिंदे जदों जांदे आ ते उथे इक चुराहा पैंदा रस्ते दे विच ते भगत सुधामा आपदे पिंडो जांदा सी ते उधर भगवान रथ ते जांदे सी ता सुधामे दे पैरां दे विच पखड़े दे कंडे बजे भागवत पुराण च सुखदेव स्वामी राजे प्रीत नूं कथा सुनाउंदे वी भगवान भगतां दे वस किवें है उहदे जदों कंडे बजे ते भगवान त्रिलोकी नाथ सर्व व्यापी उहनां ने झाकिया बई उह कोई विपर सुत ब्राह्मण लड़का बेचारा कंडियां दे नाल दुखी है बलराम उहनूं आपां पुछिए की गल है जदों कोले जावड़े पंडित की गल होगी उह कहिंदा जी मेरे पौ में कंडे वजे कहिंदे आ वी भगवान ने उहदे कंडे आपदे मूंह ना खिचे जदों खिचे फिर सुधामे नूं कहिंदे साडे रथ च बह जा किथे जाना है उह कहिंदा जी मैं उजैन नगरी सदीपन पंडित कोले पढ़न चलिया भगवान कहिंदे फिर तां भगुर भाई है असीं वी उत्थे ही पढ़न चले आ बह जा विच साडे रथ दे ब्राह्मणा लड्डू पेड़े खा ली ते गुलाब जामना ओ बह जा साडे विच रथ दे ब्राह्मणा साडे रथ च बह जा तुर के ना जाई हुण भगवान ने कहिंदे फड़ के अपने रथ दे विच बिठा लिया ते उथे जदों जावड़े उजैन नगरी गुरु नूं नमस्कार कीती गुरु गद गद करके खुश हो गया भी त्रिलोकी दा मालक मेरे कोले पढ़न बहाने आ गया जिहदे दर्शन नूं ऋषि मुनि पीर पैगंबर बड़े बड़े तरस दे मर गए ओ मेरे कोले विद्या प्राप्त करन वास्ते बहाने ना आया
मैं कुर्बान जाना है। उन्हें शुकराना किया भगवान का, तां दस्या भगवान पढ़न लग गए। ते उस पाठशाला दे विच लिख के लाया सी भी जो भी बंदा लड़का इत्थे सवाल भुल जूगा ते उहनू लकड़ां दी भरी लियाउणी पऊ जंगल दे विच्चों। ते कहिंदे आ भी संख सिधांत बड़े बड़े संस्कृत दीआं भाषा सुधामां भगवान बलराम ये पढ़न लग गए। एक दिन सुधामा पाठ भुल गया। जद पाठ भुलिया ते उस सुधामे नूं गुरु जी ने कहा बई उस पंडित तैनू बई हुक्म है तू जाके लकड़ां दी भरी लियाउणी है ते भगवान कृष्ण बल नूं झाकिया भी मैनूं कल्ले नूं जाणा पऊगा। फिर भगवान नूं खड़िया कर लिया बई तू उठ। भगवान भी भुल गए, जान के भुल गए। भगवान ने तां की भुलना है, आपदे प्यारे दी खातर उह भी भुल गए। कहिंदे चलो तुसीं भी नाल ही, तुसीं भी भुल गए। दोनों जणियां नूं माता ने एक चणियां दी मुठ देती ते बई लो बच्चा जंगल दे विच जदों तुहानूं भुख लगू ए तुसीं खा लिओ। तां उह दोनों जणे जंगल दे विच जा वड़े। उत्थे फिर एक दरख्त थले खड़ गए। सुधामा कहिंदा महाराज इउं करो तुसीं आ दरख्त थले बह जाओ ते मैं लकड़ां चुक के लियाउणा है। भगवान कहिंदे नहीं, मेरा आप जस संसार ते तुरू, तू तां है ब्राह्मण जगत का गुरु, तुसां दे चरण सीस लाइए पंडता, तैथों किवें लकड़ां चगाइए पंडता। भगवान कहिंदे तैथों नहीं लकड़ां चगाउणियां। तां उह कहिंदा महाराज मेरे पिछे छड्डे विशे वे गलीचे, तू महाराज बैठ जा बिरस नीचे, तू मुख कमलाजू गर्मी दी रुतना, उह लकड़ां चुगण राजिआं दे पुतना। महाराज गरीब तां लकड़ां चुग सकदा है, राजिआं दे पुत लकड़ां चुगदे चंगे नहीं लगदे। भगवान कहिंदे नहीं, ओ प्रेम मूहरे कोई नेम ही है नहीं, तू साडा पराचीनी मित्र है, तू इत्थे बैठ मैं लकड़ां लियाउणा। तां भगवान कृष्ण कहिंदे लकड़ां लैण चले गए। ओह कहिंदे की करदा, ओह कहिंदा महाराज मैनूं तां ठंडी जी लगदी सी, मेरे दंद वजदे है। महाराज कहिंदे मैथों की छपाउणा है चोरां दा चोर मैं, तू चोरी करके दाने यार मेरे भी खा गया ते तू मैथों छपाउणा, मैं तां मखणियां खा जांदा सी गोपियां दा, मुड़ के उहदे पति दा हत्थ फड़ांदा सी, मैं तां चोरां दा चोर ऐ, मैथों की छपाउणा है चोरां दा चोर मैं, इन्हां गल्लां विच है नहीं कमजोर मैं, ए तू चलाकी करदा मेरे नाल या तेरे ते दलिद्री आऊगी। तां सुधामा चुप हो गया। फिर भगवान कृष्ण कहिंदे चल चंगा इउं कर, मैथों एक वरदान भी मंग ला। ते उह सुधामा कहिंदा हे पार ब्रह्म हे मित्र मैनू श्राप तां तू देता दलिद्री आ जे, एक तां मेरे माता पिता हुंदियां दलिद्री ना आवे ते एक मैनू अपना बना लो मुझे शाम, मैनू कासे दी लोड़ नहीं, मैनू तां कहे कनसाम अपना बना लो, तू मैनू वर दिता होवे ते कहिना श्राप है, जे तू मैनू कोई वरदान दिंदा होवे ओह अंदरों श्राप होवे, नहीं ए चलन दिओ जो कुछ छुट गया मुझे अपनो बना लो कनसाम। एक सुधामा भगवान नूं बेनती करदा वी तू मैनू वरदान दिता होवे, मैं इहनूं श्राप मन के मोड़ दिया, नहीं मैनू तां हुण तुसीं अपने बनाओ। सुनो भला सुधामा भगवान नूं की बेनती करदा। है बेनती है मेरी ये सराप मोड़ लो, अंदरों प्रेम माली डोर जोड़ लो, दुनिया दी माया आओ केड़ काम, अपना बना लो मुझे कर्ण साम, मुझे अपना बना लो मुझे कर्ण साम। आए दिता हो व्यवहार मैं सराफ जान ला, मेरी की गति है माया को पहचान ला, मुझे क्या खबर है कि होगा अंजाम, अपना बना लो
मुझे कर्ण साम मुझे अपना बना लो, मुझे कर्ण साम। हाय ऋषि मुनि खुंज गए अनेक मोड़ते, श्याण भवी तंग करे ज्यादा लोड़ते, तंदूरी ऋषि जैसे हो गए बदनाम, अपना बना लो मुझे कर्ण श्याम श्याम, अपना बना लो मुझे कर्ण श्याम। महाराज कहंदे ज्यादा भी सियाणप तंग कर जांदी है, ते तुसी मैनू वरदान दिता होवे मैं इस नूं श्राप समझ के थोनू मोड़ दियां। ता भगवान कृष्ण कहंदे चंगा चल तेरे वास सदा वास्ते के मेरे दिल दे विच जगा रहूगी, तू मेरा ते मैं तेरा, अज तो अपना प्यार पक्का। चलो पाठशाला चलिए, लकड़ा चकिया पाठशाला आ गए, इन्हे नू भगवान कृष्ण दी विद्या पूरी होगी, ते उधर सुधामा पास हो गया। ता फिर भगवान कृष्ण ते सुधामे दे बछोड़े पै गए, जदो बछोड़े पै सुधाम आप दे जुमला अर्जन पिंड गुजरात दे विच दस्या, उथे आ गए। ता जदो सुधामा उथे रहन लग गया, भगवान कृष्ण मथुरा आ गए। इथे 25 साल दे भगवान कृष्ण होए, ते जदो 25 साल दे होए काल जमन, इधरों एक मलेश सेना 3 करोड़ लैके मथुरा ते चढ़िया। ता भगवान कृष्ण ने विश्वकर्मा नूं कह के कि एक गुजरात दे एरगे दे विच द्वारका बना ली, ता इत्थे रणछोडू मंदिर बनिया बिया बिरज भूमि च। ता उत्थे भगवान रणछोडू घुआ के उत्थों 25 साल दे चले गए द्वारका। इधर सुधामा दस दिया भी मंगिया सुधामा पहला सीगा ही, उधर हुण भी निक्के हुंदे लड़के दी मंगनी कर दिंदे है। ते जदों सुधामा वापस आया 15-16 सालां दा जां 20 सालां दा होया होना, भगवान कृष्ण नाल वड्डा सी, उहदी शादी हो गई। ते जदों आउणा जाणा हो गया सुशीला दा, सभी रिजक चट लिया, लगदा नहीं पता प्रभु दी लीला दा श्री ने पासा वट लिया। घर विच जाऊ छेड़ के बहारी है, भुखा तेहा बसियां, ओ वादगी सुधामे दी कबीलदारी आ, हो गए बचे बच्चियां, सुधामे दे बच्चे बच्चियां हो गए। ते उदों नूं कंगाली जिहड़ा वरदान सी ओह भी पूरा हो गया, श्राप के ओह कंगाली आ गई, माता पिता चले गए, सुधामे ते गरीबी आ गई। ता सुशीला सुधामे नूं कहिंदी, कहिंदी सुशीला बे नलेका जम्मिया कोई मंदिर टोल लै, डामा डोल एवें फिरदा नकम्मिया किसे दे कथा खोल लै, खूह दे विच पैगी तेरी सरदारी है, गल्लां होईयां सच्चियां, वधगी सुधामे दी कबीलदारी आ, ते हो गए बच्चे बच्चियां। कहिंदी ब्रह्मणी ब्रह्मणा सुनी मेरी वे, बाला भगती विच ख्याल तेरा, जवाक जम के हथ विच फड़ी माला वे, कौन देऊ ढराका संभाल तेरा, तेरी कथा ते चढ़ी ना किते माया वे, सुक्का वजदा संख कंडियाल तेरा, वासना विच सरीकां दे शर्म कर ला, ते सुक्का ढिड ते वजदा ताल तेरा, कंगी देऊगा घरों नकाल मस्ता, कृष्ण चंद त्रिलोकी दा पाल तेरा। ओह कहिंदी जे तू चंगी चाहुंदा है तां कृष्ण महाराज त्रिलोकी दा मालका तेरा मित्र है, ओनू भगवान ने साधु रूप च दस्या सी। तां ओह सुशीला खुश होगी, तां सुधामे नूं आए नूं कहिंदी आ, त्रिलोकी दा मालक जेड़ा हाथी तो लैके कीड़ी तक रुजगार दिंदा, मैनू तू दस्या ही नहीं तेरा ओह मित्र है। सुधामे नूं खुशी भी होई ते अफसोस भी होया, बई ये जेड़ी गरीबी है दुख नहीं, गरीबी जैसा संसार ते भी असी तेरी भगती ने भुखे मारते, तेरी भगती कईयां नूं भगती भाग लाउंदी है, ते पर आपां नूं तां भगती ने थले लाता। एक सुशीला सुधामे नूं कहिंदी, कते कदे पढ़े गीता कदे माला फेरदा, बे इहो तेरा काम सुबह ते सवेर दा। नाले सुशीला भगवान दी सिफत करदी है, ते नाले सुधामे नूं कहिंदी, असी तेरी भगती ने भुखे मारते। हो पंडित दे रहिंदे माधो अंग संग जी, माधो अंग संग जी, चढ़िया सी जिनू भगती दा रंग जी, भगती
ਜਾਗਤ ਸਦਾ ਮੈਨੂੰ ਸ਼ਸ਼ੀਲਾ ਬੋਲਦੀ, ਭੁੱਖੀ ਪਿਆਸੀ ਬੈਠੀ ਤੇ ਕੁਫਾਰ ਤੋਲਦੀ। ਦੁੱਖ ਨੀ ਗਰੀਬੀ ਜੈਸਾ ਸੰਸਾਰ ਤੇ, ਅਸੀਂ ਤੇਰੀ ਭਗਤੀ ਨੇ ਭੁੱਖੇ ਮਾਰਤੇ। ਕਹਿੰਦੀ ਦਿਨ ਰਾਤ ਲਾਈ ਰੱਖਦਾ ਸਮਾਧੀਆਂ, ਸੋਨੇ ਜੈਸੇ ਬੱਚੇ ਹੋਈਆਂ ਬਰਬਾਦੀਆਂ। ਮੰਦੀ ਦਿਸ਼ਾ ਸਾਗੀ ਸਾਰੇ ਪਰਿਵਾਰ ਤੇ, ਵਿਸ਼ਾ ਗੀ ਸਾਰੇ ਪਰਿਵਾਰ ਤੇ, ਅਸੀਂ ਤੇਰੀ ਭਗਤੀ ਨੇ ਭੁੱਖੇ ਮਾਰਤੇ। ਕਹਿੰਦੀ ਕਦੇ ਪੜੇਗੀ ਤਾਂ ਕਦੇ ਮਾਰਾ ਫੇਰਦਾ, ਬੇ ਇਹੀ ਕੰਮ ਤੇਰਾ ਸੁਬਾਹ ਤੇ ਸਵੇਰ ਦਾ। ਹੋਏ ਅੱਠੋ ਪੈਰ ਰਹਿਣਾ ਇਸੇ ਕਾਰੋਬਾਰ ਤੇ, ਵੇ ਤੂੰ ਤਾਂ ਕਾਰੋਬਾਰ ਤੇ, ਅਸੀਂ ਤੇਰੀ ਭਗਤੀ ਨੇ ਭੁੱਖੇ ਮਾਰਤੇ। ਕਹਿੰਦੀ ਪੱਟੀ ਮੇਸ ਕੀਤੀ ਪਿਤਾ ਦੇ ਘਰਾਨੇ ਦੀ, ਵੇ ਪਿਤਾ ਦੇ ਘਰਾਨੇ ਦੀ, ਤੇਰੇ ਉੱਤੇ ਡਿੱਗੀ ਆਲਸ ਜਵਾਨੇ ਦੀ। ਹਾਏ ਭੁੱਖ ਲੈ ਸਰੀਰ ਬੱਚਿਆਂ ਦੇ ਖਾਰ ਤੇ, ਬੱਚਿਆਂ ਦੇ ਖਾਰ ਤੇ, ਬੇ ਅਸੀਂ ਤੇਰੀ ਭਗਤੀ ਨੇ ਭੁੱਖੇ ਮਾਰਤੇ। ਕਹਿੰਦੀ ਗੰਗਾ ਦੇ ਕਿਨਾਰੇ ਆਸਣ ਲਗਾਇਆ ਤੂੰ, ਆਸਣ ਲਗਾਇਆ ਤੂੰ, ਦੱਸ ਖਿਆਲ ਕਾ ਤੂੰ ਬੱਚਿਆਂ ਦਾ ਪਲਾਇਆ ਤੂੰ। ਉਹ ਲਾਣਤਾ ਨਾ ਪਾਵੇ ਇਹੋ ਜੇ ਵਿਚਾਰ ਤੇ, ਅਸੀਂ ਤੇਰੀ ਭਗਤੀ ਨੇ ਭੁੱਖੇ ਮਾਰਤੇ। ਕਹਿੰਦੀ ਰੋਜੀ ਨਾਲ ਲੰਘਦਾ ਵਕਤ ਸੌਖਾ ਹੈ, ਤੈਨੂੰ ਕੰਮ ਕਰਨਾ ਬਹੁਤ ਔਖਾ ਹੈ। ਸੁੱਕ ਗਿਆ ਬਦਨ ਸਾਰੇ ਬਲ ਹਾਰ ਤੇ, ਅਸੀਂ ਤੇਰੀ ਭਗਤੀ ਨੇ ਭੁੱਖੇ ਮਾਰਤੇ। ਕਹਿੰਦੀ ਲਿਆ ਕੇ ਦੇਵੇ ਕਿਤੋਂ ਬੱਚਿਆਂ ਨੂੰ ਚੋਗਨਾ, ਵੇ ਬੱਚਿਆਂ ਨੂੰ ਚੋਗਨਾ, ਤੈਨੂੰ ਤਨ ਭਾਗ ਨੂੰ ਹਰ ਖਸੋਗਨਾ। ਬਸ ਤੇਰੀ ਮਾਲਾ ਨੇ ਬਥੇਰੇ ਤਾਰ ਤੇ, ਵੇ ਬਥੇਰੇ ਤਾਰ ਤੇ, ਵੇ ਅਸੀਂ ਤੇਰੀ ਭਗਤੀ ਨੇ ਭੁੱਖੇ ਮਾਰਤੇ। ਉਹ ਸੁਣ ਕੇ ਤੇ ਸਾਰੀਆਂ ਸਦਾਮਾ ਬੋਲਦਾ, ਉਹ ਤੇਰਾ ਤਾਂ ਸੁਸ਼ੀਲਾ ਐਵੇਂ ਚਿੱਤ ਡੋਲਦਾ। ਉਹ ਡੋਰੀ ਤਾਂ ਬਰਾੜਾ ਗੁਰੂ ਦਰਬਾਰ ਤੇ, ਗੁਰੂ ਦਰਬਾਰ ਤੇ, ਬੇ ਅਸੀਂ ਤੇਰੀ ਭਗਤੀ ਨੇ ਭੁੱਖੇ ਮਾਰਤੇ। ਕਹਿੰਦੀ ਤੇਰੀ ਮਾਲਾ ਨੇ ਬਹੁਤ ਤਾਰਤੇ, ਇਹੋ ਕੰਮ ਤੇਰਾ ਸੁਬਾਹ ਤੇ ਸਵੇਰ ਦਾ, ਕਿਤੇ ਪੜੇ ਗੀਤਾ ਕਿਤੇ ਮਾਲਾ ਫੇਰਦਾ, ਬਈ ਇਹੀ ਤੈਨੂੰ ਕੰਮ ਆ, ਲਿਆ ਕੇ ਦੇਵੇ ਕਿਤੋਂ ਬੱਚਿਆਂ ਨੂੰ ਚੋਗਨਾ, ਵੇ ਤੈਨੂੰ ਤਨ ਭਾਗ ਨੂੰ ਹਰਖ ਸੋਗਨਾ, ਤੈਨੂੰ ਤਾਂ ਭੋਰਾ ਨੀ, ਸੋਨੇ ਜੈਸੇ ਬੱਚੇ ਹੋਈਆਂ ਬਰਬਾਦੀਆਂ, ਬੇ ਸਾਨੂੰ ਯਾਦ ਭੁੱਖ ਨੇ ਕਰਾਈਆਂ ਦਾਦੀਆਂ। ਸੁਦਾਮਾ ਕਹਿੰਦਾ ਪਿਰਿਆ ਇਹ ਤੈਨੂੰ ਆਪਣੀ ਭੁੱਖ ਦਾ ਕਾਰਨ ਦਾ ਹੀ ਨੀ ਪਤਾ ਕੀ ਹੈ ਕੀ। ਉਹ ਕਹਿੰਦੇ ਲੋਕ ਤਾਂ ਮਹੀਨੇ ਪਿੱਛੋਂ ਕਾਸਤੀ ਦਾ ਵਰਤ ਰੱਖਦੇ ਆ, ਆਪਣੀ ਤਾਂ ਰੋਜ਼ ਕਾਸਤੀ ਆ, ਰੋਜ਼ ਕਾਸਤੀ ਲੈ। ਉਹ ਕਹਿੰਦੇ ਉਹ ਤਾਂ ਕਾਸਤੀ ਤਾਂ ਹੁੰਦੀ ਆ ਜੇ ਕਾਸਤੀ ਦੇ ਵਰਤ ਦੇ ਵਿੱਚ ਹੁੰਦੇ ਸੁੰਦੇ ਤੋਂ ਵਰਤ ਰੱਖੀਏ, ਇਹ ਕਾਹਦੀ ਕਾਸਤੀ ਆ। ਨਹੀਂ ਉਹ ਸੁਸ਼ੀਲਾ ਤੈਨੂੰ ਨੀ ਇਹ ਭਗਵਾਨ ਦੇ ਚੋਜ ਦਾ ਪਤਾ। ਕਹਿੰਦੀ ਨਹੀਂ ਆ ਨਿਆਣੇ ਆ, ਇਹ ਬੱਚਿਆਂ ਨੂੰ ਭੁੱਖੇ ਮਰਦੇ, ਇਹਨਾਂ ਨੂੰ ਪੜਾਉਣਾ ਵੀ ਹੈ, ਹੁਣ ਤਾਂ ਮੈਨੂੰ ਆਸੋ ਪਾਸੋ ਗੁਆਂਢੀ ਦਾਰ ਦੇਣੋਂ ਵੀ ਹਟ ਗਏ। ਸੁਦਾਮਾ ਕਹਿੰਦਾ ਉਹ ਵੀ ਕੁਛ ਮੰਗਦਾ ਮੰਗਣ ਆਇਆ ਤੋਂ, ਬਈ ਜੇ ਆਪਾਂ ਭਗਵਾਨ ਕੋਲੇ ਜਾਜੇ ਨਾ ਪਹਿਲਾਂ ਭੇਟਾ ਚੜਾਉਣੀ ਪੈਂਦੀ ਹੈ ਫੇਰ ਕੁਛ ਦੇਊ। ਸੁਸ਼ੀਲਾ ਕਹਿੰਦੀ ਇੰਨਾ ਕੁ ਤਾਂ ਮੈਂ ਕਰ ਦਿੰਦੀ ਹਾਂ। ਉਹ ਫਿਰ ਕਹਿੰਦੇ ਗੁਆਂਢਣ ਤੋਂ ਭਗਵਤ ਪ੍ਰਾਨ ਵਿੱਚ ਆਉਂਦਾ, ਗੁਆਂਢਣ ਤੋਂ ਫਿਰ ਇੱਕ ਜੀਰੀ ਦਾ ਮੁੱਠ ਲੈ, ਜੀਰੀ ਕਹਿੰਦੇ ਆਪਣੇ ਇਲਾਕੇ ਚ ਚੌਲਾਂ ਨੂੰ, ਤੇ ਉਹ ਕਿਤੋਂ ਚੌਲ ਲਿਆਈ, ਚੌਲ ਲਿਆ ਕੇ ਉਸ ਨੇ ਫਿਰ ਆਪਦੇ ਸਿਰ ਤੋਂ ਚੁੰਨੀ ਲਾਹੀ ਤੇ ਚੁੰਨੀ ਦੇ ਸਾਫ ਥਾਂ ਦੇ ਵਿੱਚ ਬੰਨਤਾ, ਅੱਠ ਮੇਰੂ ਸੀ ਦੱਸਿਆ ਚੁੰਨੀ ਦੇ ਵਿੱਚ। ਸਵਾਮੀ ਦਰਬਾਰਾ ਸਿੰਘ ਕਹਿੰਦੇ ਡਾਲ ਡਿਲ ਚਾਮ ਦਾ ਸ਼ਾਮ ਦੇ ਦਰਸ਼ਨਾਂ ਨੂੰ ਕੋਈ ਪੂਜਾ ਨੀ ਭੇਟ ਚੜਾਉਣ ਜੋਗੇ, ਆਪਦਾ ਕਾਹਨ ਤੋਂ ਬਿਨਾਂ ਨੀ ਦੂਰ ਹੋਣੀ, ਨਹੀਂ ਕਿਸੇ ਨੂੰ ਦੁੱਖ ਸੁਣਾਉਣ ਜੋਗੇ, ਕੀ ਕਰਾਂਗੇ ਦਰਸ਼ਨੀ ਭੇਟ ਜਾ ਕੇ, ਨਹੀਂ ਕੱਢ ਕੇ ਤੰਦਲ ਫੜਾਉਣ ਜੋਗੇ, ਚੱਲ ਕਰੀਏ ਦਰਸ਼ ਦਰਬਾਰ ਸਿੰਘਾ, ਬਾਲ ਲੀਲਾ ਨੀ ਦਿਲੋਂ ਭੁਲਾਉਣ ਜੋਗੇ। ਬਈ ਚਲੋ ਆਪਾਂ ਇਕੱਠੇ ਰਹੇ ਹਾਂ, ਫੇਰ ਵੀ ਇਕੱਠੇ ਰਹਿੰਦਿਆਂ ਨੂੰ ਕਿਤੇ ਨਾ ਕਿਤੇ ਮੋਹ ਆਉਂਦਾ,
ਉਹਨਾਂ ਨੂੰ ਯਾਦ ਹੋਊਗਾ ਵੀ ਮੇਰਾ ਮਿੱਤਰ ਸਧਾਮਾ ਸੀ। ਭਾਵੇਂ ਰਾਜਾ ਮਹਾਰਾਜਾ ਭੁੱਲ ਜਾਂਦਾ ਪਰ ਉਹ ਤਾਂ ਤਿੰਨ ਲੋਕ ਦਾ ਮਾਲਕ ਆ। ਇੱਥੇ ਕਵਿਤਾ ਸੁਣੋ ਬਈ ਸਧਾਮਾ ਖੁਸ਼ੀ ਮਨਾਉਂਦਾ ਅੱਜ ਦਿਨ ਕਰਮਾ ਵਾਲਾ ਪੂਰੀ ਦੁਆਰਕਾ ਜਾਊਂਗਾ। ਦਿਲ ਵਿੱਚ ਮਹਾ ਆਨੰਦ ਸ਼ਾਮ ਦੇ ਦਰਸ਼ਨ ਪਾਊਂਗਾ। ਜਿਉਂ ਗੰਗਾ ਦਾ ਨੀਰ ਡੇਗਦਾ ਨੈਣੋ ਪਾਣੀ ਨੂੰ ਉਹ ਭੁੱਲ ਗਏ ਨਾ ਹੁਣ ਸ਼ਾਮ ਜੀ ਪ੍ਰੀਤ ਪ੍ਰਾਣੀ ਨੂੰ। ਹਉ ਪਾਕ ਮੁਹੱਬਤ ਵਾਲੇ ਸਾਥੀ ਸੁਰਗ ਦਿਖਾਉਂਦੇ ਨੇ ਪਰਖ ਪਛਾਣ ਜਿਨ੍ਹਾਂ ਨੂੰ ਪੂਰੀ ਕੀਮਤ ਪਾਉਂਦੇ ਨੇ। ਬਈ ਅੱਜ ਦਿਨ ਕਰਮਾ ਵਾਲਾ ਪੂਰੀ ਦੁਆਰਕਾ ਜਾਊਂਗਾ। ਦਿਲ ਵਿੱਚ ਮਹਾ ਆਨੰਦ ਸ਼ਾਮ ਦੇ ਦਰਸ਼ਨ ਪਾਊਂਗਾ। ਹੋ ਜਾਉ ਗੰਗਾ ਦਾ ਨੀਰ ਗੇਰਦਾ ਨੈਣੋ ਪਾਣੀ ਨੂੰ ਭੁੱਲ ਗਏ ਨਾ ਹੁਣ ਸ਼ਾਮ ਜੀ ਪ੍ਰੀਤ ਪ੍ਰਾਣੀ ਨੂੰ। ਕਹਿੰਦਾ ਹੋ ਗਿਆ ਕਿਰਸ ਸਰੀਰ ਪਿੰਜਰਾ ਪਿਆ ਡਰਾਉਣਾ ਹੈ ਦਿੱਤਾ ਤੁਸੀਂ ਸਰਾਪ ਸ਼ਾਮ ਨੂੰ ਯਾਦ ਕਰਾਉਣਾ ਹੈ। ਹੋ ਬਿਨ ਤਰ ਲੋਕੀ ਨਾਥ ਕੌਣ ਸਲ ਜਾਵੇ ਤਾਣੀ ਨੂੰ ਭੁੱਲ ਗਏ ਨਾ ਹੁਣ ਸ਼ਾਮ ਜੀ ਪ੍ਰੀਤ ਪ੍ਰਾਣੀ ਨੂੰ। ਕਹਿੰਦਾ ਕਿਲੇ ਦਰਿਆਵਾਂ ਅੰਦਰ ਪੈਰਾ ਸਿਖਲਸ ਦਰਸ਼ਨ ਦਾ ਬਈ ਮੁਸ਼ਕਿਲ ਮਿਲਣਾ ਟੈਮ ਸ਼ਾਮ ਦੇ ਦਰਸ਼ਨ ਪਰਸ਼ਨ ਦਾ। ਹੋਏ ਕੀ ਤੰਦਲ ਦਾ ਭੋਗ ਦਿਉਂਗਾ ਰਾਧਾ ਰਾਣੀ ਨੂੰ ਭੁੱਲ ਗਏ ਨਾ ਹੁਣ ਸ਼ਾਮ ਜੀ ਪ੍ਰੀਤ ਪ੍ਰਾਣੀ ਨੂੰ। ਕਹਿੰਦਾ ਡਾਮਾ ਡੋਲ ਸਰੀਰ ਗਮਾਂ ਵਿੱਚ ਤੁਰਿਆ ਜਾਂਦਾ ਸੀ ਕੀ ਤੰਦਲ ਦਾ ਭੋਗ ਸੋਗ ਵਿੱਚ ਗੋਤੇ ਖਾਂਦਾ ਸੀ। ਹਏ ਬਚਪੁਣੇ ਦੀ ਯਾਦ ਸਤਾਉਂਦੀ ਹੋਊ ਹਾਣੀ ਨੂੰ ਸਤਾਉਂਦੀ ਹੋਊ ਹਾਣੀ ਨੂੰ ਭੁੱਲ ਗਏ ਨਾ ਹੁਣ ਸ਼ਾਮ ਜੀ ਪ੍ਰੀਤ ਪ੍ਰਾਣੀ ਨੂੰ। ਉਹ ਤਾਂ ਕਦੇ ਖੁਸ਼ੀ ਹੋ ਕਹੇ ਬਈ ਕਦੇ ਖੁਸ਼ੀ ਹੋ ਕਹੇ ਸ਼ਾਮ ਮੇਰਾ ਗੁਰ ਪਾਈ ਐ ਰਿਸ਼ੀ ਸਦੀਪਨ ਪਾਸ ਕੱਠਿਆਂ ਕਰੀ ਪੜਾਈ ਐ। ਹੋ ਸੱਤ ਦੀਪ ਨੌ ਖੰਡ ਨਵਾਜਣ ਚਾਰੇ ਖਾਣੀ ਨੂੰ ਭੁੱਲ ਗਏ ਨਾ ਹੁਣ ਸ਼ਾਮ ਜੀ ਪ੍ਰੀਤ ਪ੍ਰਾਣੀ ਨੂੰ। ਕਹਿੰਦਾ ਕਦੇ ਘਾਟ ਗਮ ਨਾ ਦੇ ਬਈ ਕਦੇ ਘਾਟ ਜਮਨਾ ਦੇ ਮਾਧੋ ਰਾਸ ਰਚਾਉਂਦੇ ਸੀ ਐਸਾ ਵੇਖਿਆ ਪਿਆਰ ਬੰਸਰੀ ਮਦਰ ਬਜਾਉਂਦੇ ਸੀ। ਉਹ ਦੇਣ 84 ਮੇਟ ਗੁਰੂ ਫਲ ਕਲਮਰ ਮਾਣੀ ਨੂੰ ਗੁਰੂ ਫਲ ਕਲਮਰ ਮਾਣੀ ਨੂੰ ਭੁੱਲ ਗਏ ਨਾ ਹੁਣ ਸ਼ਾਮ ਜੀ ਪ੍ਰੀਤ ਪ੍ਰਾਣੀ ਨੂੰ। ਉਹ ਤਾਂ ਗਿਆ ਦੁਆਰਕਾ ਪਹੁੰਚ ਪਿਆਰਾ ਗਿਰਬਰਦਾਰੀ ਦਾ ਬਈ ਪੁੱਛਦਾ ਪਤਾ ਨਿਸ਼ਾਨ ਬਰਾੜਾ ਸ਼ਾਮ ਮਰਾਰੀ ਦਾ। ਉਹ ਨਜ਼ਰਾਂ ਨਾਲ ਨਿਹਾਲ ਕਰਨਗੇ ਜਿੰਦਨ ਮਾਣੀ ਨੂੰ ਭੁੱਲ ਗਏ ਨਾ ਹੁਣ ਸ਼ਾਮ ਜੀ ਪ੍ਰੀਤ ਪ੍ਰਾਣੀ ਨੂੰ। ਭੁੱਲ ਗਏ ਨਾ ਹੁਣ ਸ਼ਾਮ ਜੀ ਪ੍ਰੀਤ ਪ੍ਰਾਣੀ ਨੂੰ। ਕਹਿੰਦੇ ਡਾਮਾ ਡੋਲ ਸਰੀਰ ਗਮਾਂ ਵਿੱਚ ਤੁਰਿਆ ਜਾਂਦਾ ਸੀ ਕੀ ਤੰਦਲ ਦਾ ਭੋਗ ਸੋਗ ਵਿੱਚ ਗੋਤੇ ਖਾਂਦਾ ਸੀ। ਉਹ ਕਹਿੰਦਾ ਤਰਲੋਕੀ ਦਾ ਮਾਲਕ ਤੇ ਮੈਂ ਉਹਨੂੰ ਆ ਤੰਦਲ ਦਾ ਭੋਗ ਦੇਊਂਗਾ। ਕਹਿੰਦੇ ਆ ਬਈ ਸਧਾਮਾ ਤੁਰਿਆ ਜਾਂਦਾ ਤਾਂ ਰਾਹ ਦੇ ਵਿੱਚ ਇੱਕ ਸਮੁੰਦਰ ਤੋਂ ਮੂਹਰੇ ਨਦੀ ਆਉਂਦੀ ਸੀ। ਉਸ ਨਦੀ ਦੇ ਉੱਤੇ ਬੈਠ ਗਿਆ ਤਾਂ ਜਦੋਂ ਬੈਠਾ ਰਾਤ ਪੈ ਗਈ। ਭਗਵਾਨ ਦੇ ਪਿਆਰ ਨੇ ਸਧਾਮੇ ਦੇ ਨੈਣ ਸਜਲ ਕਰਤੇ। ਸਜਲ ਕਹਿੰਦੇ ਹੁੰਦੇ ਵੀ ਪਾਣੀ ਆ ਗਿਆ। ਬਈ ਤੂੰ ਆਪ ਤਾਂ ਦੁਆਰਕਾ ਦੇ ਵਿੱਚ ਮਹਿਲਾਂ ਚ ਪਿਆ, ਮੈਂ ਇੱਥੇ ਘਾਹ ਤੇ ਲਿਟਦਾ। ਕਹਿੰਦੇ ਆ ਵੀ ਭਗਵਾਨ ਨੇ ਉਦੋਂ ਹੀ ਮਲਾਹ ਦਾ ਰੂਪ ਧਾਰਿਆ ਤੇ ਆ ਬੇੜਾ ਲਾਤਾ ਵੀ ਆ ਜਾਓ ਭਾਈ ਜੀ ਨੇ ਦੁਆਰਕਾ ਨੂੰ ਜਾਣਾ। ਤਾਂ ਸਧਾਮਾ ਬਹਿ ਗਿਆ। ਸਧਾਮੇ ਨੂੰ ਪੁੱਛਦੇ ਆ ਕਹਿੰਦੇ ਰਿਸ਼ੀ ਜੀ ਤੁਸੀਂ ਕਿੱਥੋਂ ਆਏ ਆ? ਸਧਾਮਾ ਕਹਿੰਦਾ ਜੁਬਲਾ ਅਰਜਨ ਮੇਰਾ ਗਾਮ ਹੈ ਤੇ ਇੱਥੇ ਕਿਹਦੇ ਕੋਲੇ ਆਇਆ? ਇੱਥੇ ਮੈਂ ਕ੍ਰਿਸ਼ਨ ਭਗਵਾਨ ਨੂੰ ਮਿਲਣਾ। ਉਹ ਕਹਿੰਦਾ ਤੂੰ? ਭਗਵਾਨ ਕਹਿੰਦੇ ਹਾਂ। ਉਹ ਕਹਿੰਦਾ ਜੀ ਮੈਂ ਉਹਨਾਂ ਨੂੰ ਮਿਲਣਾ। ਭਗਵਾਨ ਕਹਿੰਦੇ ਤੇਰੇ ਵਰਗਿਆਂ ਨੂੰ ਤਾਂ ਉਹ ਕੋਲੇ ਬੈਠਣ ਨਹੀਂ ਦਿੰਦਾ, ਤੇਰਾ ਉਹਦੇ ਨਾਲ ਕੀ ਰਿਸ਼ਤਾ? ਸਧਾਮਾ ਕਹਿੰਦਾ ਰਿਸ਼ੀ ਸਦੀਪਨ ਪਾਸ ਇਕੱਠਿਆਂ ਕਰੀ ਪੜਾਈ ਹੈ, ਮੇਰੇ ਗੁਰ ਭਾਈ ਹੈ, ਮੇਰੇ ਛੋਟੇ ਗੁਰ ਭਾਈ ਹੈ। ਤਾਂ ਉਹ ਕਹਿੰਦੇ ਵੀ ਫੇਰ ਮਿਲ ਸਕਦੇ ਹੈ। ਕਹਿੰਦੇ ਆ ਵੀ ਜਦੋਂ ਬੇੜੀ ਚ ਉਤਰਨ ਲੱਗੇ ਭਗਵਾਨ ਕਹਿੰਦੇ ਲਿਆ ਬਈ ਉਤਾਰਾ। ਉਤਾਰਾ ਹੁੰਦਾ ਤੁਸੀਂ ਸਮਝਦੇ ਨਾ, ਇੱਕ ਪੁਰਾਣੇ ਜ਼ਮਾਨੇ ਚ ਉਤਾਰਾ ਕਹਿੰਦੇ ਸੀ, ਹੁਣ ਕਹਿੰਦੇ ਕਿਰਾਇਆ।
भगवान कहिंदे पंड जी लियाओ तारा की दिने है। ਉਹ ਕਹਿੰਦਾ ਜੀ ਮੇਰੇ ਕੋਲ ਤਾਂ ਗਰੀਬੀ ਆ, ਗਰੀਬੀ ਲੈ ਲਾ। ਕਹਿੰਦੇ ਇਹੀ ਲੈਣ ਆਏ ਆ, ਰਮਜ ਵੀ ਮਾਰਤੀ, ਇਹੀ ਲੈਣ ਆਏ ਆ। ਇਹਨਾਂ ਕਹਿ ਕੇ ਉੱਤਰ ਗਿਆ ਸਧਾਮਾ, ਭਗਵਾਨ ਅਲੋਪ ਹੋ ਗਏ। ਤੇ ਉੱਥੇ ਫਿਰ ਪੈ ਗਿਆ ਇੱਕ ਚੌਂਕ ਦੇ ਵਿੱਚ, ਤਾਂ ਭਗਵਾਨ ਨੇ ਯੋਗ ਮਾਇਆ ਨੂੰ ਕਿਹਾ, ਯੋਗ ਮਾਇਆ ਮੇਰਾ ਭਗਤ ਝਾੜਾਂ ਚ ਪਿਆ, ਇਹਨੂੰ ਪਾਰਕ ਦੇ ਵਿੱਚ ਲਿਆ ਕੇ ਪਾ। ਯੋਗ ਮਾਇਆ ਨੇ ਚੱਕਿਆ ਸੁਧਾਮੇ ਨੂੰ, ਪਾਰਕ ਦੇ ਵਿੱਚ ਪਾਤਾ, ਫੁੱਲਾਂ ਦੀ ਪਾਰਕ ਚ। ਤੇ ਜਦੋਂ ਪਹਿਰੇਦਾਰ ਆਏ, ਪਹਿਰੇਦਾਰਾਂ ਨੇ ਆਖਿਆ ਵੀ ਆਹ ਕੌਣ ਆ, ਚਿੱਟਾ ਜਿਹਾ ਦੁਪੱਟਾ ਉੱਤੇ ਲਿਆ ਪਾਟਿਆ ਜਿਹਾ, ਤੇ ਸੱਪ ਵਾਂਗੂ ਗੁੰਝਲੀ ਮਾਰ ਕੇ ਪਿਆ, ਜਵਾਕ ਡਰ ਡਰ ਕੇ ਭੱਜਣ ਸਕੂਲ ਵਾਲੇ ਕੋਲ ਦੀ। ਪਹਿਰੇਦਾਰ ਫਿਰ ਉਹਨੂੰ ਠਾਉਂਦੇ ਆ, ਸੁਧਾਮਾ ਕਹਿੰਦਾ ਵੀ ਭਾਈ ਮੈਨੂੰ ਠਾਓ ਨਾ, ਸੌ ਲੈਣ ਦਿਓ। ਉਹ ਕਹਿੰਦੇ ਤੂੰ ਕੌਣ ਆ ਭਾਈ, ਤੇਰੇ ਗਲ ਵਿੱਚ ਪਾਈ ਮਾਲਾ ਬੱਗੀ ਹੈ, ਤੇ ਇੱਕ ਰੰਗੀ ਵੀ ਫਟੀ ਵੀ ਪਾਈ ਝੱਗੀ ਹੈ, ਝੱਗੀ ਸਮਝਦੇ ਥੱਲੇ ਦੀ ਪਾਈ ਹੁੰਦੀ ਹੈ। ਉਹ ਕਹਿੰਦੇ ਝੱਗੀ ਪਾਈ ਫਿਰਦਾ, ਤੇ ਪਾਣੀ ਪੀਨਾ ਤੂੰ ਪਾ ਕੇ ਵਿੱਚ, ਟੁੱਟੇ ਕੱਪ ਦੇ ਪੈ ਗਿਆ ਗੁੰਝਲੀ ਤੂੰ ਮਾਰ ਕੇ ਸਮਾਨ ਸੱਪ ਦੇ। ਪਹਿਰੇਦਾਰ ਕਹਿੰਦੇ ਕੌਣ ਹੈ ਤੂੰ? ਉਹ ਕਹਿੰਦਾ ਮੈਂ ਸੁਧਾਮਾ, ਕ੍ਰਿਸ਼ਨ ਭਗਵਾਨ ਦਾ ਮਿੱਤਰ ਹੈ। ਉਹ ਕਹਿੰਦੇ ਲੈ ਤੂੰ ਮਿੱਤਰ ਆਖੇ? ਹਾਂ। ਉਹ ਕਹਿੰਦਾ ਤੇਰੇ ਵਰਗਾ ਇੱਕ ਮਿੱਤਰ ਹੋਰ ਹੋਵੇ, ਦੁਆਰਕਾ ਨਵੀਂ ਬਣਾਉਣੀ ਪਊ। ਪਹਿਰੇਦਾਰ ਕਹਿੰਦੇ ਉਹ ਕਹਿੰਦੇ ਤੇਰੇ ਵਰਗਿਆਂ ਨੂੰ ਤਾਂ ਸਿਆਣਦਾ ਨੀ ਉਹ। ਉਹ ਕਹਿੰਦਾ ਚਲੋ ਦੇਖੀ ਜਾਊ। ਤੇ ਫਿਰ ਉਹ ਸੁਧਾਮਾ ਨੂੰ ਕਹਿੰਦੇ ਜੇ ਤੂੰ ਮਿਲਣਾ ਇੱਥੋਂ ਸੱਤਵੀਂ ਡਿਉਢੀ ਤੇ ਰਹਿੰਦਾ, ਉੱਥੇ ਜਾਵੜਾ। ਉੱਥੇ ਸੁਧਾਮਾ ਪਹਿਰੇਦਾਰ ਕੋਲ ਜਾਵੜਿਆ, ਤੇ ਪਹਿਰੇਦਾਰ ਨੂੰ ਕਹਿੰਦਾ ਭਾਈ ਸ਼ਾਮ ਸੁੰਦਰ ਨੂੰ ਕਹਿ ਦਿਓ ਤੇਰਾ ਮਿੱਤਰ ਸੁਧਾਮਾ ਆਇਆ। ਪਹਿਰੇਦਾਰ ਕਹਿੰਦਾ ਉਹਦੇ ਕੋਲੇ ਬਹਿ ਕੇ ਤੂੰ ਗਪੌੜ ਰੇੜੇਗਾ, ਤੇਰੇ ਪੈਰਾਂ ਨਾਲ ਮਿੱਟੀ ਬਿਸਤਰੇ ਲਵੇੜੇਗਾ, ਤੂੰ ਉਹਦੇ ਕੋਲੇ ਜਾ ਕੇ ਐਵੇਂ ਗੱਪ ਮਾਰੇਗਾ। ਯਾਰ ਉੱਥੇ ਤਾਂ ਗਲੀਚੇ ਵਿਸੇ ਆ ਲੱਖਾਂ ਰੁਪਈਆਂ ਦੇ, ਤੇ ਤੇਰੇ ਬਿਆਨਾ ਪਾਟੀਆਂ ਮਿੱਟੀ ਪਈ ਆ, ਤੂੰ ਨੀ ਸਦਾ ਉਹਨੇ ਕੋਥੇ ਜਾ ਸਕਦਾ ਭਗਵਾਨ ਕੋਲੇ? ਉਹ ਕਹਿੰਦਾ ਨਹੀਂ, ਤੁਸੀਂ ਕਹਿਣਾ ਜਾ ਕੇ ਸੁਨੇਹਾ ਤਾਂ ਦੇ ਦਿਓ। ਇੱਕ ਵਿਸ਼ਨੂੰ ਅਵਤਾਰ ਦੀ ਤੁਹਾਨੂੰ ਨਿਸ਼ਾਨੀ ਦੱਸਦਾ ਮੈਂ। ਸਵਾਮੀ ਦਰਬਾਰਾ ਸਿੰਘ ਮਹਾਰਾਜ ਦੀ 5 ਸਾਲ ਦਾ ਸੰਗਤ ਕਰਦਾ ਮੈਂ, ਲੋਪੋ ਹੀ ਮੇਰਾ ਪਿੰਡ ਹੈ। ਸਵਾਮੀ ਦਰਬਾਰਾ ਸਿੰਘ ਮਹਾਰਾਜ ਨੇ ਬਹੁਤ ਵਾਰੀ ਦੱਸਿਆ ਬਈ ਤਰਲੋਕੀ ਦਾ ਮਾਲਕ ਵਿਸ਼ਨੂੰ ਅਵਤਾਰ, ਉਹਦੀ ਪੈਣੀ ਇੱਕ ਦੁਨੀਆ ਤੋਂ ਵੱਖਰੀ ਹੋਊਗੀ, ਰਲੂ ਨਾ। ਉਹ ਪਹਿਣਗੇ ਜਾਂ ਤਾਂ ਐ, ਤੇ ਨਹੀਂ ਬਾਹਾਂ ਖੜੀਆਂ ਕਰਕੇ ਐ ਪਹਿਣਗੇ, ਕਿਉਂ ਸਾਰੀ ਦੁਨੀਆ ਦਾ ਵਜਨ ਹੁੰਦਾ ਐ। ਭਗਵਾਨ ਬਾਹਾਂ ਖੜੀਆਂ ਕਰਕੇ ਪਏ, ਪਹਿਰੇਦਾਰ ਨੇ ਜਾ ਕੇ ਨਮਸਕਾਰ ਕੀਤੀ, ਤਾਂ ਭਗਵਾਨ ਕਹਿੰਦੇ ਆਓ ਕਿਵੇਂ ਆਇਆ? ਉਹ ਕਹਿੰਦਾ ਮਹਾਰਾਜ ਮੈਂ ਤਾਂ ਇੱਕ ਸੰਦੇਸ਼ ਲੈ ਕੇ ਆਇਆ। ਕੀ? ਕਹਿੰਦੇ ਜੀ ਕੋਈ ਬ੍ਰਾਹਮਣ ਹੈ, ਉਹਦੇ ਗਲ ਦੇ ਵਿੱਚ ਫਟੀ ਜੀ ਕਮੀਜ਼ ਪਾਈ ਹੈ, ਤੇ ਕੋਈ ਸੁਧਾਮਾ ਆਇਆ ਆਪ ਨੂੰ ਮਿਲਣ। ਇੱਕ ਪਹਿਰੇਦਾਰ ਭਗਵਾਨ ਨੂੰ ਸੁਧਾਮੇ ਦਾ ਦੱਸਦਾ, ਸੁਣੋ ਭਲਾ ਵੀ ਕੀ ਦੱਸਦਾ। ਹਉ ਪ੍ਰੇਮ ਵਿੱਚ ਆਉਣਾ ਪੈਂਦਾ ਹੈ ਗੋਪਾਲ ਨੂੰ, ਪ੍ਰੇਮ ਵਿੱਚ ਆਉਣਾ ਪੈਂਦਾ ਹੈ ਗੋਪਾਲ ਨੂੰ, ਤਾਂ ਹੀ ਤੰਨੇ ਜੱਟ ਦੇ ਜੀ ਹੋ ਜੱਟ ਦੇ ਚਰਾਉਂਦਾ ਮਾਲ ਨੂੰ। ਉਹ ਆਦਮੀ ਹਜ਼ੂਰ ਇੱਕ ਗੋਰੇ ਰੰਗ ਦਾ, ਆਦਮੀ ਹਜ਼ੂਰ ਇੱਕ ਗੋਰੇ ਰੰਗ ਦਾ, ਤੇ ਬਸਤਰ ਪਰਾਣੇ ਜੀ ਪਰਾਣੇ ਪਤਾ ਦੇ ਜੇ ਅੰਗ ਦਾ। ਉਹ ਪਾਗਲਾ ਸਮਾਹਨ ਮਾਰਦਾ ਪਕਾਈਆ, ਪਾਗਲਾ ਸਮਾਹਨ ਮਾਰਦਾ ਪਕਾਈਆ, ਕਿਤੋਂ ਦੱਸਦਾਮਾ ਜੀ ਸਰਦਾਮਾ ਪੰਡਤ ਸਦਾਈਆ। ਉਹ ਆਖੀ ਜਾਵੇ ਮੈਂ ਤੇ ਬਾਲਾ ਦੇ ਬਹਾਣੀ ਸੀ, ਆਖੀ ਜਾਵੇ ਮੈਂ ਤੇ ਬਾਲਾ ਦੇ ਬਹਾਣੀ ਸੀ, ਤੇ ਇਕੱਠੇ ਜਾਂਦੇ ਗਊਆਂ ਨੂੰ ਬਈ ਗਊਆਂ ਨੂੰ ਪਲਾਉਣ ਪਾਣੀ ਸੀ। ਗਲ ਵਿੱਚ ਫਟੀ ਜੀ ਕਮੀਜ਼ ਪਾਈਆ, ਗਲ ਵਿੱਚ ਫਟੀ ਜੀ ਕਮੀਜ਼ ਪਾਈਆ, ਕਿਤੋਂ ਦੱਸਦਾਮਾ ਜੀ ਸਦਾਮਾ ਪੰਡਤ ਸਦਾਈਆ। ਉਹਦੇ ਗੜ ਬੀਜੇ ਨਿਉ ਟਿੱਕਾ ਨੰਗੇ ਪੈਰ ਜੀ, ਗੜ ਬੀਜੇ ਨਿਉ ਟਿੱਕਾ ਨੰਗੇ ਪੈਰ ਜੀ, ਤੇ ਵੇਖੀ ਜਾਂਦਾ ਉਸ ਨੂੰ
ਅੱਜ ਸਾਰਾ ਸ਼ਹਿਰ ਜੀ ਹਾਏ ਜਿਹਨੇ ਨਾਉਣ ਤੌਣ ਦੀ ਕਸਮ ਪਾਈ ਆ ਜਿਹਨੇ ਨਾਉਣ ਤੌਣ ਦੀ ਕਸਮ ਪਾਈ ਆ ਚਿਤੋਂ ਦਾ ਸੁਦਾਮਾ ਜੀ ਸੁਦਾਮਾ ਪੰਡਤ ਸਦਾਈਆ ਉਹ ਸਾਨੂੰ ਦੀਦੀ ਉਸ ਦੀ ਅਕਲ ਸਿਧਾਰੀ ਸਾਨੂੰ ਦੀਦੀ ਉਸ ਦੀ ਅਕਲ ਸਿਧਾਰੀ ਉਹਦੇ ਸਦਾ ਬਚਾਰਾ ਜੀ ਬਚਾਰਾ ਪੁੱਜ ਕੇ ਦਲਿਦਰੀ ਦਾਰੇ ਉੱਤੇ ਖੜਾ ਦੇ ਮਦਾਂ ਦਹਾਈਆ ਉੱਤੇ ਖੜਾ ਦੇ ਮੁੰਦਾ ਦਹਾਈਆ ਕਿਤੋਂ ਦਾ ਸੁਦਾਮਾ ਜੀ ਸੁਦਾਮਾ ਪੰਡਤ ਸਦਾਈਆ ਬਈ ਜਦੋਂ ਕੋਈ ਜਾਵੇ ਟੱਕਰ ਬੁਝਾਰਦਾ ਜਦੋਂ ਕੋਈ ਜਾਵੇ ਟੱਕਰ ਬੁਝਾਰਦਾ ਤੇ ਤੁਹਾਡਾ ਨਾਮ ਲੈ ਕੇ ਜੀ ਲੈ ਕੇ ਉਹਨੂੰ ਬਾਜਾ ਮਾਰਦਾ ਤਾਰੇ ਉੱਤੇ ਖੜਾ ਦੇ ਮੁੰਦਾ ਦਹਾਈਆ ਕਿਤੋਂ ਦਾ ਸੁਦਾਮਾ ਜੀ ਸੁਦਾਮਾ ਪੰਡਤ ਸਦਾਈਆ ਉਹਦਾ ਬਾਹੋ ਦਾਹੀ ਆਵੇ ਅੰਦਰ ਨੂੰ ਭੱਜਿਆ ਬਾਹੋ ਦਾਹੀ ਆਵੇ ਅੰਦਰ ਨੂੰ ਭੱਜਿਆ ਤੇ ਡਿੱਗ ਪਿਆ ਬਚਾਰਾ ਜੀ ਬਚਾਰਾ ਪੌੜੀਆਂ ਤੇ ਬੱਜਿਆ ਕਾਫੀ ਦੇਰ ਮਗਰੋਂ ਸੁਰਤ ਆਈਆ ਕਾਫੀ ਦੇਰ ਮਗਰੋਂ ਸੁਰਤ ਆਈਆ ਕਿਤੋਂ ਦਾ ਸੁਦਾਮਾ ਜੀ ਸੁਦਾਮਾ ਪੰਡਤ ਸਦਾਈਆ ਉਹ ਤਾਂ ਕਰੀ ਜਾਵੇ ਜਾਂਦ ਦਰਦ ਕਹਾਣੀਆਂ ਕਰੀ ਜਾਵੇ ਜਾਂਦ ਦਰਦ ਕਹਾਣੀਆਂ ਤੇ ਤੁਸਾਂ ਦਾ ਬਜੋਗੀ ਜੀ ਬਜੋਗੀ ਰਾਮ ਜਾਂ ਪਛਾਣੀਆ ਉਹਦੀ ਕੋਈ ਦੀਦੀ ਪਿਛਲੀ ਕਮਾਈਆ ਉਹਦੀ ਕੋਈ ਦੀਦੀ ਪਿਛਲੀ ਕਮਾਈਆ ਕਿਤੋਂ ਦਾ ਸੁਦਾਮਾ ਜੀ ਸੁਦਾਮਾ ਪੰਡਤ ਸਦਾਈਆ ਕਹਿੰਦੇ ਹੋਵੇ ਜੇ ਹੁਕਮ ਤੋਰੀ ਗਏ ਅਗਾੜੀ ਨੂੰ ਹੋਵੇ ਜੇ ਹੁਕਮ ਤੋਰੀ ਗਏ ਉਹ ਗਾੜੀ ਨੂੰ ਤੇ ਨਹੀਂ ਤੱਕੇ ਮਾਰ ਕੇ ਜੀ ਮਾਰ ਮੋੜ ਗਏ ਪਛਾੜੀ ਨੂੰ ਰਾਤ ਕਾ ਪਿਆਰੀ ਮੇਰੀ ਪੜ ਜਾਈਆ ਰਾਤ ਕਾ ਪਿਆਰੀ ਮੇਰੀ ਪੜ ਜਾਈਆ ਕਿਤੋਂ ਦਾ ਸੁਦਾਮਾ ਜੀ ਸੁਦਾਮਾ ਪੰਡਤ ਸਦਾਈਆ ਉਹ ਤਾਂ ਕਰੀ ਜਾਵੇ ਯਾਦ ਦਰਦ ਕਹਾਣੀਆਂ ਤੁਸਾਂ ਦਾ ਬਜੋਗੀ ਰਾਮ ਜਾਂ ਪਛਾਣੀਆਂ ਮਹਾਰਾਜ ਇੱਕ ਗੱਲ ਤੋਂ ਸਾਨੂੰ ਇਹ ਵੀ ਸਿੱਧ ਹੁੰਦਾ ਬਈ ਉਹਦੇ ਦਿਲ ਦੇ ਵਿੱਚ ਪਿਆਰ ਹੈ ਤੁਹਾਡੇ ਪ੍ਰਤੀ ਤੁਲਸੀਦਾਸ ਮਹਾਰਾਜ ਨੇ ਰਾਮ ਚਰਿੱਤਰ ਦੇ ਵਿੱਚ ਲਿਖਿਆ ਕਹਿੰਦੇ ਜੈਸੀ ਕਰਨੀ ਪੇਟ ਮੇ ਤੈਸੀ ਮੁੱਖ ਮੇ ਬਾਤ ਬੋਲਤ ਹੀ ਪਹਿਚਾਣੀਏ ਚੋਰ ਸਾਧ ਕੀ ਗਾਤ ਐ ਲੱਗਦਾ ਵੀ ਤੁਹਾਡਾ ਕੋਈ ਪਰਮ ਮਿੱਤਰ ਹੈ ਭਗਵਾਨ ਕਹਿੰਦੇ ਸੁਦਾਮਾ ਹਾਂ ਕਹਿੰਦੇ ਬਾਹੋ ਦਾਹੀ ਆਵੇ ਅੰਦਰ ਨੂੰ ਭੱਜਿਆ ਡਿੱਗ ਪਿਆ ਵਿਚਾਰਾ ਪੌੜੀਆਂ ਤੇ ਵੱਜਿਆ ਕਾਫੀ ਦੇਰ ਮਗਰੋਂ ਸੁਰਤ ਆਈ ਹੈ ਮਹਾਰਾਜ ਕਮਜ਼ੋਰਾ ਇੰਨਾ ਹੈ ਚੜਨ ਲੱਗਾ ਪੌੜੀਆਂ ਦੂਜੇ ਅੱਡੇ ਤੇ ਪੈਰ ਥਿੜਕ ਗਿਆ ਦੜੰਮ ਦੇਣੇ ਡਿੱਗ ਪਿਆ ਮਹਾਰਾਜ ਅਸੀਂ ਫੜ ਕੇ ਉਸਨੂੰ ਬਿਠਾਇਆ ਇੰਨਾ ਕਮਜ਼ੋਰ ਹੈ ਫੇਰ ਮਹਾਰਾਜ ਹੋਵੇ ਜੇ ਹੁਕਮ ਤੋਰ ਗਏ ਅਗਾੜੀ ਨੂੰ ਨਹੀਂ ਧੱਕੇ ਮਾਰ ਮੋੜ ਗਏ ਪਛਾੜੀ ਨੂੰ ਭਗਵਾਨ ਕਹਿੰਦੇ ਸੁਦਾਮਾ ਹਾਂ ਜੀ ਕਹਿੰਦੇ ਸੁਦਾਮਾ ਹਾਂ ਜੀ ਹਰੀ ਛੱਡ ਕੇ ਸੰਘਾਸਨ ਆਇਆ ਤੇ ਮਿਲਣ ਸੁਦਾਮੇ ਨੂੰ ਗੁਰਬਾਣੀ ਦਾ ਸ਼ਬਦ ਹੈ ਗੁਰਬਾਣੀ ਚ ਆਉਂਦਾ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਕਿਹਾ ਕਹਿੰਦੇ ਇੰਨੇ ਪ੍ਰੇਮ ਦੇ ਬਸੀ ਭੂਤ ਹੋ ਗਏ ਇੰਨੇ ਪ੍ਰੇਮ ਚ ਭਿੱਜ ਗਏ ਜਦੋਂ ਸੁਦਾਮੇ ਦਾ ਸੁਣਿਆ ਕਹਿੰਦੇ ਆ ਵੀ ਸੇਜ ਤੇ ਪਿਆਸੀ ਰੌਣਕਾਂ ਦਾ ਰੱਜਿਆ ਨੰਗੇ ਪੈਰੀ ਆਵੇ ਭਗਵਾਨ ਭੱਜਿਆ ਡਿਉਟੀ ਤੱਕ ਕਰਕੇ ਕਦਮ ਦੋਈ ਗਏ ਗਲ ਲੱਗ ਗਲੀ ਚ ਗੋਪਾਲ ਰੋਈ ਗਏ ਡਿਉ ਉੱਠੇ ਮਹਾਰਾਜ ਪਲੰਗ ਤੋਂ ਸੇਜ ਤੋਂ ਉੱਠੇ ਜੋੜਾ ਪਾਉਣਾ ਭੁੱਲ ਗਏ ਤੇ ਪ੍ਰੇਮ ਨਾਲ ਸੁਦਾਮੇ ਨੂੰ ਫਿਰ ਮਿਲਣ ਵਾਸਤੇ ਨਾਰਾਇਣ ਸੁਣੋ ਭਲਾ ਵੀ ਕਿਵੇਂ ਆਉਂਦੇ ਵਿੱਚ ਪ੍ਰੇਮ ਸੁਤੰਤਰ ਵਸ ਹੋਇਆ ਫਿਰ ਨਿਜ ਭਗਤਾਂ ਦੀ
जूठे बेर लैके खा गया पीलनी तो सुके तंदला दे फके तू मार लेंदा। जदों भगत प्रहलाद ने याद किया नरसिंह दा तार अवतार लेंदा। छड़ी फिरे बेकुंठ दरबार सिंगा ते जदों दिलां दी सुन पकार लेंदा। जदों दिलां दी सुन पकार लेंदा। महाराज दसवें पातशाह ने भी कहा साच कहूं सुन लियो सबै जन प्रेम कियो तनहीं प्रभ पायो। जिन्हां ने प्रेम किया परमात्मा ओह तो दूर ही नहीं। प्रहलाद ने त्रिलोकी दा राज ठुकरा के अकाल पुरख नाल प्रेम किया किड्डे किड्डे दुखां चो रखिया उसनू। ओदे पिता दा तीन लोक ते राज सी। अज तक तां अपने देश दा राजा जिहड़ा दा हिंदुस्तान ते राज हुंदा है ते जिहड़ा सारे देशां दे उत्तों दी उसनू कहिंदे आ कि जू इन्नो दा प्रधान बन जे। ओदा इत्थों तक ही राज आ जिथों तक दुनिया वसदी है। ते जेड़े अगे राजे महाराजे हुंदे सी उन्हां दा पताल च वी राज हुंदा सी ते इंदरापुरी ते वी कब्जा कर लैंदे सी। तां ओदे पिता दा तीन लोक ते राज राज ठकरा के भगवान दे चरणां नाल प्यार कीता अज तक अमर रहे। सो इत्थे भगवान ने ओह सुधामे दा प्यार वेख्या। महाराज दसवें पातशाह ने भी शब्द कहा कहिंदे भी प्रेम दे भगवान बसी भूत है। ਉਹ ਦੁਨੀਆਂ ਨੂੰ ਠੁਕਰਾਉਂਦੇ ਆ ਪਰ ਆਪਣੇ ਪਿਆਰੇ ਵੱਲ ਪਿੱਠ ਨਹੀਂ ਕਰਨਾ ਚਾਹੁੰਦੇ ਕਿ ਸਾ ਸਮਤਰਵੇਜ ਦੀ ਪੁੱਠੀ ਖੱਲ ਲਵਾਤੀ। ਰਾਜਾ ਕਹਿੰਦਾ ਮੈਂ ਤੇਰੀ ਖੱਲ ਲਵਾ ਦੂੰ ਤੈਨੂੰ ਮਾਰ ਦੂੰ ਤੂੰ ਐਨ ਲਹੱਕ ਕਹਿਣੋ ਹਰ ਜਾ। ਪਰ ਉਹਨੇ ਨਾਂ ਨਹੀਂ ਛੱਡਿਆ। ਪਿਆਰ ਆ ਇਸ਼ਕ ਇੱਕੋ ਹੀ ਗੱਲ ਹੈ। ਕਿਸੇ ਸ਼ਾਇਰ ਨੇ ਲਿਖਿਆ ਕਹਿੰਦੇ ਆਸ਼ਕ ਜੈਡ ਬਿਆਕਲ ਨਾ ਕੋਈ ਜਿਹਨਾਂ ਰੋਜ਼ ਸਮਝ ਨਿੱਤ ਤਪਣਾ। ਵੇਦ ਪੁਰਾਨ ਪੜੇ ਜਗ ਸਾਰਾ ਉਹਨਾਂ ਨਾਮ ਜਾਨੀ ਦਾ ਜਪਣਾ। ਆਤਿਸ਼ ਲੈਣ ਬਗਾਨੇ ਘਰ ਦੀ ਤੇ ਫੂਕ ਲੈਣ ਘਰ ਆਪਣਾ। ਹਾਸਮ ਸਾਹ ਕੀ ਹਾਸਲ ਇਸ਼ਕੋਂ ਤੇ ਐਵੇਂ ਮੁਖਤ ਬਿਰਹੋਂ ਵਿੱਚ ਤਪਣਾ। ਉਹ ਭਗਵਾਨ ਦੇ ਚਰਨਾਂ ਨਾਲ ਪਿਆਰ ਪਾਇਆ ਗਰੀਬੀ ਆਈ ਤੇ ਫਿਰ ਉਹਨੂੰ ਨਮਾਜਣ ਵਾਸਤੇ ਸਾਰੀ ਸ੍ਰਿਸ਼ਟੀ ਦਾ ਮਾਲਕ ਨੰਗੇ ਪੈਰੀ ਚੱਲ ਕੇ ਸੁਣੋ ਭਲਾ ਵੀ ਸੁਧਾਮੇ ਨੂੰ ਨਮਾਜਣ ਕਿਵੇਂ ਆਉਂਦੇ ਆ। ਮੀਰਾਂ ਦੇ ਰਹਿਣ ਮਾਧੋ ਅੰਗ ਸੰਗ ਜੀ ਚੜਿਆ ਸੀ ਜਦੋਂ ਪਾਗਤੀ ਦਾ ਰੰਗ ਜੀ ਉਹ ਸੇਜ ਤੇ ਪਿਆ ਸੀ ਰੌਣਕਾਂ ਦਾ ਰੱਜਿਆ ਨੰਗੇ ਪੈਰੀਆਂ ਵੇ ਭਗਵਾਨ ਭੱਜਿਆ ਹਏ ਡੋਡੀ ਕੋਲੇ ਕਰਕੇ ਕਦਮ ਦੋਈ ਗਏ ਗਲ ਲੱਗ ਗਲੀ ਚ ਗੋਪਾਲ ਰੋਈ ਗਏ ਕਹਿੰਦੇ ਭੁੱਲ ਗਏ ਪਰਾਵਾ ਤੈਨੂੰ ਕੀਤਾ ਯਾਦ ਨਾ ਗੋਕਾ ਲੱਗਿਆ ਸੈ ਕਦੇ ਉਦੋਂ ਬਾਦ ਨਾ ਅੰਜੂਆਂ ਦੇ ਹਾਰ ਮਣ ਕੇ ਪਰੋਈ ਗਏ ਗਲ ਲੱਗ ਗਲੀ ਚ ਗੋਪਾਲ ਰੋਈ ਗਏ ਉਹ ਤਾਂ ਮੁੜ ਕਾ ਪਿਆਰੇ ਦੇ ਪਿੰਡੇ ਤੋਂ ਪੂੰਜਦਾ ਭੰਗੀ ਵੀ ਖੜੋ ਗਿਆ ਕੋਲੇ ਕੂੜਾ ਹੂੰਜਦਾ ਉਹ ਜੱਗ ਉੱਤੇ ਭਗਤੀ ਦੇ ਬੀਜ ਬੋਈ ਗਏ ਗਲ ਲੱਗ ਗਲੀ ਚ ਗੋਪਾਲ ਰੋਈ ਗਏ ਬਈ ਕਦੇ ਗਿੱਠ ਗਿੱਠ ਕੁਸ ਦਮਾ ਚੁੱਕ ਜੇ ਕਦੇ ਪਾਵੇ ਬੈਣ ਕਦੇ ਰੋਣੋ ਰੁਕ ਜੇ ਉੱਚਾ ਨੀਵਾ ਆਪ ਚ ਬਥੇਰਾ ਹੋਈ ਗਏ ਗਲ ਲੱਗ ਗਲੀ ਚ ਗੋਪਾਲ ਰੋਈ ਗਏ ਉਹ ਰਾਤ ਕਾ ਸੁਣਾਵੇ ਸਵਾਮੀ ਮਨ ਬੋਚ ਲੋ ਦੋਨਾਂ ਵਿੱਚੋਂ ਇੱਕ ਤਾਂ ਸਿਆਣੀ ਸੋਚ ਲੋ ਹਟ ਜੋ ਹਜ਼ੂਰ ਕਰ ਯਾਰ ਜੋਈ ਗਏ ਗਲ ਲੱਗ ਗਲੀ ਚ ਗੋਪਾਲ ਰੋਈ ਗਏ ਬਈ ਮੰਦਰਾਂ ਚ ਪਹੁੰਚ ਗਈ ਖਬਰ ਆਏ ਦੀ ਲੱਗੇ ਸੇਵਾ ਕਰਨ ਜੋਆ ਕਤਾਏ ਦੀ ਮਗਰ ਰਸੋਈਏ ਚੱਕ ਕੇ ਰਸੋਈ ਗਏ ਗਲ ਲੱਗ ਗਲੀ ਚ ਗੋਪਾਲ ਰੋਈ ਗਏ ਕਰਮ ਚੰਦਾ ਹੋ ਗਿਆ ਤੀਬਰ ਬਰਾਗ ਸੀ ਭਗਤ
ਦਾਤਾ ਸਦਾਮੇ ਦੇ ਜਗਾਉਣੇ ਪਾਗ ਸੀ। ਜਾਗਰ ਸਿੰਘਾ ਦੁੱਖ ਜਨ ਮਾਂ ਦੇ ਤੋਈ ਗਏ, ਜਨ ਮਾਂ ਦੇ ਤੋਈ ਗਏ। ਗਲ ਲੱਗ ਗਲੀ ਚ ਗੋਪਾਲ ਰੋਈ ਗਏ। ਮੰਦਰਾਂ ਚ ਪਹੁੰਚ ਗਈ ਖਬਰ ਆਏ ਦੀ ਤੇ ਲੱਗੇ ਸੇਵਾ ਕਰਨ ਜਵਾਕ ਤਾਏ ਦੀ। ਸੁਧਾਮਾ ਭਗਵਾਨ ਤੋਂ ਵੱਡਾ ਸੀ ਨਾ, ਪਰ ਤਾਇਆ ਹੀ ਲੱਗਿਆ ਉਹਨਾਂ ਦਾ। ਕਹਿੰਦੇ ਆ ਬਈ ਸਾਰਾ ਰਣਵਾਸ ਨੈਣੋ ਸੇ ਨਿਹਾਰ ਦਾ ਯਾਰ ਨਾਲ ਹੋ ਗਿਆ ਮਲਾਪ ਯਾਰ ਦਾ। ਕਦੇ ਗਿੱਠ ਗਿੱਠ ਕ ਸੁਧਾਮਾ ਝੁੱਕ ਜੇ, ਐ ਪਿਆਰ ਦੇ ਵਿੱਚ ਭਗਵਾਨ ਨੇ ਗਲਬੱਕੜੀ ਪਾ ਲਈ। ਉਹ ਸੁਧਾਮੇ ਬੜਾ ਚਿਰ ਹੋ ਗਿਆ ਮਿਲਿਆ ਨੂੰ, ਤੇ ਕਦੇ ਸੁਧਾਮਾ ਝੁੱਕ ਜੇ ਕਦੇ ਭਗਵਾਨ। ਉੱਚਾ ਨੀਵਾਂ ਆਪਸ ਬਥੇਰਾ ਹੋਈ ਗਏ, ਗਲ ਲੱਗ ਗਲੀ ਚ ਗੋਪਾਲ ਰੋਈ ਗਏ। ਲੋਕ ਵਿਚਾਰਾਂ ਕਰਨ ਲੱਗੇ, ਇਹ ਕਿੱਥੋਂ ਆ ਗਿਆ ਪੰਡਿਤ ਸਦਾਈ ਜਿਹਾ, ਦਾੜੀ ਮੁੱਛ ਮੁੰਨੀ ਲੱਗੇ ਹਲਵਾਈ ਜਿਹਾ। ਸਾਰਾ ਰਣਵਾਸ ਨੈਣੋ ਸੇ ਨਿਹਾਰ ਦਾ ਯਾਰ ਨਾਲ ਹੋ ਗਿਆ ਮਲਾਪ ਯਾਰ ਦਾ, ਮਲਾਪ ਹੋ ਗਿਆ। ਲੋਕ ਕਹਿੰਦੇ ਇਹ ਵਿਚਾਰਾ ਵੇਖਣ ਨੂੰ ਕਿਹੋ ਜਿਹਾ ਲੱਗਦਾ। ਉਹ ਤਰਲੋਕੀ ਦਾ ਮਾਲਕ ਇਹਨੂੰ ਜੱਫੀ ਪਾਈ ਖੜਾ ਛੱਡਦਾ ਹੀ ਨਹੀਂ, ਰੋਈ ਜਾਂਦਾ। ਰਾਧਕਾ ਸੁਨਾਵੇ ਸਵਾਮੀ ਮਨ ਬੋਚ ਲੋ, ਦੋਨਾਂ ਵਿੱਚੋਂ ਇੱਕ ਤਾਂ ਸਿਆਣੀ ਸੋਚ ਲੋ। ਮਹਾਰਾਜ ਦੋਨਾਂ ਚੋਂ ਕੋਈ ਤਾਂ ਸਿਆਣੀ ਸੋਚੋ। ਅੱਗੇ ਪੁਰਾਣੇ ਜਮਾਨਿਆਂ ਚ ਮਾਈਆਂ ਬੈਠੀਆਂ, ਇਹਨਾਂ ਨੂੰ ਪਤਾ। ਅੱਗੇ ਜਦੋਂ ਮਾਈਆਂ ਜਾਂਦੀਆਂ ਹੁੰਦੀਆਂ ਸੀ ਨਾ ਕਿਤੇ ਬਜ਼ੁਰਗ ਮਰੇ ਤੋਂ, ਤੇ ਗਲ ਬੱਕੜੀਆਂ ਪਾ ਲੈਂਦੀਆਂ ਹੁੰਦੀਆਂ ਸੀ, ਤੇ ਦੂਜੀ ਸਿਆਣੀ ਬੁੜੀ ਟਾਈਮ ਵੇਖ ਕੇ ਉਹਦਾ ਦੂਜਾ ਪਾਸਾ ਕਰ ਦਿੰਦੀ ਹੁੰਦੀ ਸੀ, ਹਟਾ ਦਿੰਦੀ ਹੁੰਦੀ ਸੀ। ਮਾਈਆਂ ਨੂੰ ਪਤਾ ਕਿਹਨਾਂ ਨੇ ਵੇਖਿਆ ਹੋਣਾ। ਹੁਣ ਵੀ ਕਿਤੇ ਕਿਤੇ ਮੈਂ ਵਿਹਲਾ ਹੁੰਦਾ, ਭੋਗ ਤੇ ਜਾਂਦਾ ਉਹਨਾਂ ਮਰਗ ਦੇ, ਤੇ ਮਾਈਆਂ ਛੱਡਦੀਆਂ ਹੀ ਨੀ। ਬਾਵਾ ਚਿਰ ਕਿਸੇ ਮਾਈ ਨੂੰ ਕਹਿ ਛਡਾ ਦੇ ਵਿਚਾਰੀਆਂ ਨੂੰ। ਰਾਧਕਾ ਸੁਨਾਵੇ ਸਵਾਮੀ ਮਨ ਪੋਚ ਲੋ, ਦੋਨਾਂ ਵਿੱਚੋਂ ਇੱਕ ਤਾਂ ਸਿਆਣੀ ਸੋਚ ਲੋ। ਗੱਲ ਸੱਚੀ ਹੈ ਨਾ, ਮਾਈ ਕਰਦੀਆਂ ਹੁੰਦੀਆਂ ਅੱਗੇ, ਬਾਵਾ ਬਾਵਾ ਚਿਰ ਸਿਆਣੀ ਪੋ ਚੱਕਦੀਆਂ। ਰੋਣਾ ਤਾਂ ਹੀ ਹੁੰਦਾ, ਗੀਤ ਤਾਂ ਗਾਉਂਦੀਆਂ ਹੁੰਦੀਆਂ ਵੀ ਅਸੀਂ ਮਣ ਕੇ ਵੇਲਣਾ ਅੱਜ ਤੇ ਇੱਕ ਬੁੜਾ ਹੋਰ ਮਰ ਜੇ। ਗੀਤ ਤਾਂ ਇਹ ਗਾਉਂਦੀਆਂ ਹੁੰਦੀਆਂ, ਪਰ ਜਦੋਂ ਗੱਲ ਬੱਕੜੀ ਲਾਈ ਹੁੰਦੀ ਹੈ ਉਹ ਐ ਹਟਦੀਆਂ ਹੀ ਨੀ, ਤੇ ਉਹ ਮਾਈ ਦੂਜੀ ਸਿਆਣੀ ਆਉਂਦੀ ਉਹ ਚੱਕ ਕੇ ਐ ਕਰ ਦਿੰਦੀ ਹੈ, ਤੇ ਮੁੜ ਕੇ ਆਪ ਹੀ ਹਟ ਜਾਂਦੀਆਂ। ਭਗਵਾਨ ਨੂੰ ਰਾਧਾ ਕਹਿੰਦੀ, ਮਹਾਰਾਜ ਦੋਨੇ ਜਾਂ ਇੱਕ ਤਾਂ ਸਿਆਣੀ ਸੋਚੋ, ਨਾ ਸੋਨੂੰ ਹਟਾ ਸਕਦੇ ਹੈ। ਭਗਵਾਨ ਨੇ ਵੇਖਿਆ ਉਹ ਤਾਂ ਪ੍ਰੇਮ ਦੇ ਭਿੱਜੇ ਸੀ, ਛੱਡਤਾ। ਉਹ ਸੁਧਾਮੇ ਮੇਰੀ ਭਰਜਾਈ ਨੇ ਕੀ ਭੇਜਿਆ? ਸੁਧਾਮੇ ਨੇ ਹੋਰ ਨੱਪ ਲਿਆ, ਇੱਥੇ ਪਾਏ ਸੀ ਕੱਛ ਚ, ਤਾਂ ਚੁੰਨੀ ਦੇ ਵਿੱਚ ਪਾਏ ਸੀ ਤੰਦਲ, ਨੱਪ ਲਏ। ਮੈਂ ਇਹਨੂੰ ਕੀ ਦਿਖਾਵਾਂ, ਇੱਥੇ ਬਦਾਮਾਂ ਦੇ ਢੇਰ ਲੱਗੇ ਆ, ਕਸ਼ਮੀਰੀ ਸੇਬ ਆ, ਰੋਹਤਕ ਦੀ ਰਿਉੜੀ ਹੈ, ਮਥੁਰਾ ਦੇ ਪੇੜੇ ਆ, ਕਿੰਨਾ ਇੱਥੇ ਸਮਾਨ ਪਿਆ, ਮੈਂ ਇਹਨੂੰ ਕੀ ਦਿਖਾਵਾਂ। ਕਹਿੰਦੇ ਆ ਵੀ ਭਗਵਾਨ ਨੇ ਉਹ ਮੱਲੋ ਮੱਲੀ ਚੁੰਨੀ ਜੀ ਖਿੱਚ ਲਈ, ਤੇ ਖਿੱਚ ਕੇ ਕਹਿੰਦੇ ਝੂਠ ਮਾਰਦਾ, ਆਹ ਦੇਖ ਸਾਡੀ ਭਰਜਾਈ ਸਾਨੂੰ ਭੁੱਲੀ ਨੀ, ਆਹ ਸਾਡੇ ਵਾਸਤੇ ਕਿੰਨਾ ਸੋਹਣਾ ਪਦਾਰਥ ਭੇਜਿਆ। ਤਾਂ ਉਹ ਭਗਵਾਨ ਨੇ ਤੰਦਲ ਕੱਢ ਕੇ ਫੱਕੇ ਮਾਰ ਲੱਗ ਗਏ। ਇੱਕ ਫੱਕਾ ਮਾਰਿਆ, ਦੋ ਫੱਕੇ ਮਾਰੇ, ਰੁਕਮਣੀ ਨੇ ਹੱਥ ਫੜ ਲਿਆ, ਮਹਾਰਾਜ ਇਹ ਤਾਂ ਗਰੀਬ ਹੈ, ਇਹਨੂੰ ਇੱਕ ਲੋਕ ਵੀ ਦੇਤਾ, ਦੂਜਾ ਲੋਕ ਵੀ ਦੇਤਾ, ਤੇ ਤੀਜਾ ਲੋਕ ਆਪਣੇ ਰਹਿਣ ਨੂੰ ਤਾਂ ਰੱਖ ਲੋ। ਉਹ ਕਹਿੰਦੇ ਪ੍ਰਿਆ ਇਹ ਮੇਰਾ ਪਰਮ ਮਿੱਤਰ ਹੈ, ਯੁੱਗਾਂ ਦਾ ਮੇਰਾ ਮਿੱਤਰ ਹੈ, ਮੈਂ ਤਾਂ ਇਹ ਤੋਂ ਜਾਨ ਕੁਰਬਾਨ ਵੀ ਕਰ ਦੂੰ। ਤੇ ਕੋਈ ਨੀ, ਤਾਂ ਫਿਰ ਸੁਧਾਮੇ ਨੂੰ ਅੰਦਰ ਲੈ ਜਾਂਦੇ ਆ ਭਗਵਾਨ, ਤੇ ਕਹਿੰਦੇ ਸੁਧਾਮੇ ਆ ਜਾ ਤੈਨੂੰ ਤੇਰੀਆਂ ਭਰਜਾਈਆਂ ਦਿਖਾਈਏ। 16,108 ਮਹਾਰਾਜ ਦੇ ਭਾਰ ਜਾ ਸੀ। ਤਾਂ ਉਹ ਦੱਸਦੇ ਆ ਵੀ ਸੁਧਾਮੇ ਭਗਤ ਨੂੰ ਚੌਂਕੀ ਤੇ ਬਿਠਾ ਲਿਆ, ਤੇ ਭਗਵਾਨ ਕ੍ਰਿਸ਼ਨ ਕਹਿੰਦੇ ਫੁੱਲ ਬਰਸਾਓ ਸਖਜੋ, ਮੇਰਾ ਮਿੱਤਰ ਸੁਧਾਮਾ ਆਇਆ। ਪਹਿਲਾਂ ਭਗਵਾਨ ਨੇ ਆਪਦੇ ਕਹਿੰਦੇ ਕਰੂਣ ਪੀਲੇ ਰੰਗ ਦਾ ਪੁਆਤਾ, ਕੋਟਪੁੱਤ ਲੂਣ ਪੁਆਤਾ ਪੀਲੇ ਰੰਗ ਦਾ, ਤੇ ਵਿੱਚੇ ਵਿੱਚ ਬੈਠਾ ਸੀ ਸੁਧਾਮਾ ਸੰਗ ਦਾ। ਜਿਹੜੇ ਬੰਦੇ ਨੇ ਪੈਂਟ ਨਾ ਪਾਈ ਹੋਵੇ ਉਹਨਾਂ ਨੂੰ ਓਪਰੀ ਜੀ ਲੱਗਦੀ ਹੁੰਦੀ ਹੈ। ਭਗਵਾਨ ਨੇ ਆਪਦੇ ਵਸਤਰ ਪੁਆ ਤੇ ਸੁਧਾਮਾ ਸੰਗੀ ਜਾਵੇ, ਤੇ ਫਿਰ ਭਗਵਾਨ ਕਹਿੰਦੇ ਕੋਈ ਨੀ ਤੈਨੂੰ ਦਿਖਾਉਂਦੇ ਆ ਤੇਰੀਆਂ ਭਰਜਾਈਆਂ। ਮਹਾਰਾਜ ਨੇ ਫਿਰ ਇਸ਼ਾਰਾ ਕਰਤਾ, ਉਹ ਤਾਂ ਮਾਇਆ ਹੀ ਸੀ ਭਗਵਾਨ ਦੀ, ਆਪੇ ਗੋਪੀ ਆਪੇ ਕਾਨਾ ਆਪੇ ਗਊ ਚਰਾਵੇ ਬਾਨਾ, ਇਹ ਵੀ ਪੰਜਵੇਂ ਪਾਤਸ਼ਾਹ ਦਾ ਸ਼ਬਦ ਆ, ਉਹ ਆਪ ਹੀ ਆ ਸਾਰਾ ਕੁਛ। ਉਹ ਕਹਿੰਦੇ ਬਈ ਮੇਰਾ ਮਿੱਤਰ ਸੁਧਾਮਾ ਆਇਆ। ਫਿਰ ਭਗਵਾਨ ਨੇ ਚੰਦਨ ਦੀ ਚੌਂਕੀ ਤੇ ਸੁਧਾਮੇ ਨੂੰ ਬਿਠਾ ਕੇ ਸੁਣੋ ਭਲਾ ਉਹਦੀ ਪੂਜਾ ਆਪ ਕੀਤੀ,
ਤੇ ਉੱਥੇ ਜਿਹੜੀਆਂ ਮਹਾਰਾਜ ਦੀਆਂ ਰਾਣੀਆਂ ਸੀ ਉਹਨਾਂ ਤੋਂ ਪੂਜਾ ਕਰਵਾਉਂਦੇ। ਸ਼ਹਿਰ ਦੇ ਲੋਕ ਪੂਜਾ ਕਰਦੇ ਆ, ਉਹ ਪਿਆਰ ਦਾ ਸਾਰਾ ਜਿਹੜਾ ਚਮਤਕਾਰ ਸੀ ਭਗਵਾਨ ਪਿਆਰ ਦੇ ਬਸੀ ਭੂਤ ਆ। ਸੁਣੋ ਭਲਾ, ਸੁਧਾਮੇ ਦੇ ਚਰਨ ਧੋ ਕੇ ਤੇ ਆਪਣੇ ਪਿਤੇ ਭਗਵਾਨ ਨੇ ਤੇ ਸਾਰੇ ਸ਼ਹਿਰ ਦੇ ਲੋਕਾਂ ਨੂੰ ਕਿਹਾ, ਇਹ ਸੁਣੋ ਕਵਿਤਾ ਵੀ ਭਗਵਾਨ ਕਹਿੰਦੇ ਫੁੱਲ ਵਰਸਾਓ ਸਖੀਓ, ਮੇਰਾ ਮਿੱਤਰ ਸੁਧਾਮਾ ਆਇਆ। ਚੌਂਕ ਪੂਰ ਕੇ ਗਣੇਸ਼ ਨੂੰ ਮਨਾ ਲਿਆ, ਚੌਂਕੀ ਉੱਪਰ ਸੁਧਾਮੇ ਨੂੰ ਬਿਠਾ ਲਿਆ, ਮੁੱਖ ਵਿੱਚ ਪਾ ਕੇ ਮਿਸ਼ਰੀ ਪਹਿਲਾਂ ਸ਼ਾਮ ਜੀ ਨੇ ਤਿਲਕ ਲਗਾਇਆ। ਫੁੱਲ ਵਰਸਾਓ ਸਖੀਓ, ਵਰਸਾਓ ਸਖੀਓ, ਮੇਰਾ ਮਿੱਤਰ ਸੁਧਾਮਾ ਆਇਆ। ਉਹ ਫੇਰ ਰਾਧਾ ਨੇ ਗਲੇ ਚ ਹਾਰ ਪਾਇਆ ਸੀ, ਸੁੱਧ ਕੇਸਰ ਦਾ ਤਿਲਕ ਲਗਾਇਆ ਸੀ, ਆਤਮਾ ਆਨੰਦ ਹੋ ਗਈ। ਮਹਾਰਿਸ਼ੀ ਦਾ ਦੀਦਾਰ ਜਦੋਂ ਪਾਇਆ, ਫੁੱਲ ਵਰਸਾਓ ਸਖੀਓ, ਮੇਰਾ ਮਿੱਤਰ ਸੁਧਾਮਾ ਆਇਆ। ਸਭੇ ਗੋਪੀਆਂ ਸਗਨ ਲੈ ਕੇ ਆ ਗਈਆਂ, ਉਹ ਤਾਂ ਸੌਣ ਦੀ ਕਟਾ ਦੇ ਵਾਂਗੂ ਛਾ ਗਈਆਂ। ਦੇਖਾਂਗੇ ਮਿੱਤਰ ਸ਼ਾਮ ਦਾ, ਮਿੱਤਰ ਸ਼ਾਮ ਦਾ, ਚਾ ਦਿਲ ਵਿੱਚ ਦੂਹਣ ਸਵਾਇਆ। ਫੁੱਲ ਵਰਸਾਓ ਸਖੀਓ, ਵਰਸਾਓ ਸਖੀਓ, ਮੇਰਾ ਮਿੱਤਰ ਸੁਧਾਮਾ ਆਇਆ। ਕੋਈ ਸੀਸ ਉੱਤੇ ਫੁੱਲ ਵਰਸਾਉਂਦੀ ਐ, ਪੇੜਾ ਮੱਖਣੀ ਦਾ ਮੂੰਹ ਦੇ ਵਿੱਚ ਪਾਉਂਦੀ ਐ, ਸ਼ਾਮ ਸ਼ਾਮ ਪੈਲ ਵੱਜਦੀ, ਐਸਾ ਨਗਮਾ ਪਿਆਰ ਵਿੱਚ ਗਾਇਆ। ਫੁੱਲ ਵਰਸਾਓ ਸਖੀਓ, ਮੇਰਾ ਮਿੱਤਰ ਸੁਧਾਮਾ ਆਇਆ। ਭੂਕ ਸ਼ਾਮ ਨੇ ਵੀ ਬੰਸਰੀ ਚ ਮਾਰਤੀ, ਤਲ ਵੱਜਦੇ ਤੇ ਹੁਣ ਲੱਗੀ ਆਰਤੀ। ਸੁਰਗਾਂ ਚੋ ਆਗੇ ਦੇਵਤੇ, ਆਗੇ ਦੇਵਤੇ, ਤੁੰਬਾ ਨਾਰਦ ਮੁਨੀ ਨੇ ਖੁੜਕਾਇਆ। ਫੁੱਲ ਵਰਸਾਓ ਸਖੀਓ, ਵਰਸਾਓ ਸਖੀਓ, ਮੇਰਾ ਮਿੱਤਰ ਸੁਧਾਮਾ ਆਇਆ। ਉਹ ਲੱਗੇ ਫਲ ਤੇ ਪਦਾਰਥਾਂ ਦੇ ਢੇਰ ਜੀ, ਚਾਰੇ ਪਾਸਿਓਂ ਸੁਧਾਮਾ ਲਿਆ ਘੇਰ ਜੀ। ਗੋਪੀਆਂ ਦੇ ਝੁੜ ਫਿਰਦੇ ਦੇਖ ਦੇਖ ਕੇ ਸੁਧਾਮਾ ਘਬਰਾਇਆ। ਫੁੱਲ ਵਰਸਾਓ ਸਖੀਓ, ਮੇਰਾ ਮਿੱਤਰ ਸੁਧਾਮਾ ਆਇਆ। ਹੋਏ ਪੂਜਾ ਹੋ ਗਈ ਆ ਬਥੇਰੀ, ਹੱਥ ਜੋੜਾਂ ਮੈਂ, ਮੈਨੂੰ ਇਹਨਾਂ ਤੋਂ ਛਡਾਓ, ਮਾਫੀ ਲੋੜਾਂ ਮੈਂ। ਪੂਜਾ ਮੇਰੀ ਮੌਤ ਬਣ ਜੂ, ਮੌਤ ਬਣ ਜੂ, ਮੇਰਾ ਦਿਲ ਤਾਂ ਬਰਾੜਾ ਦੇ ਲਾਇਆ। ਫੁੱਲ ਵਰਸਾਓ ਸਖੀਓ, ਮੇਰਾ ਮਿੱਤਰ ਸੁਧਾਮਾ ਆਇਆ। ਚੌਂਕ ਪੂਰ ਕੇ ਸੁਧਾਮੇ ਨੂੰ ਬਿਠਾ ਲਿਆ, ਪਹਿਲਾਂ ਚੌਂਕ ਉਹ ਪੂਰਿਆ ਨਾ, ਚੌਂਕ ਪੂਰ ਕੇ ਭਗਵਾਨ ਨੂੰ ਬਿਠਾ ਲਿਆ ਤੇ ਸੁਧਾਮਾ ਆਪਣਾ ਰੂਪ ਬਣਾ ਲਿਆ, ਜਿਵੇਂ ਸਵਾਮੀ ਜੀ ਕੁਰਸੀ ਤੇ ਬੈਠੇ ਆ। ਇਸ ਤਰ੍ਹਾਂ ਸੁਧਾਮਾ ਬਹਿ ਗਿਆ, ਭਗਵਾਨ ਮੁੱਠੀਆਂ ਭਰਨ ਲੱਗ ਗਏ। ਜਦੋਂ ਮੁੱਠੀਆਂ ਭਰਦੇ ਆ ਤੇ ਸਾਰੇ ਲੋਕ ਬਹਿੰਦੇ ਆ ਵੀ ਤ੍ਰਿਲੋਕੀ ਦਾ ਮਾਲਕ ਐਸਾ ਕਰਮ ਕੀ ਬ੍ਰਾਹਮਣ ਦਾ ਕੀਤਾ, ਬਈ ਜਿਹੜਾ ਬ੍ਰਾਹਮਣ ਦੇ ਅਧੀਨ ਹੋਏ ਬੈਠੇ ਆ, ਇਹਦੀ ਪੂਜਾ ਕਰਦੇ ਆ। ਆਪ ਦੇਖੋ ਚਰਨ ਧੋਂਦੇ ਆ ਪ੍ਰਾਂਤ ਦੇ ਵਿੱਚ ਜਲ ਪਾ ਕੇ, ਕੇਸਰ ਕਸਤੂਰੀ ਦੇ ਨਾਲ ਭਗਵਾਨ ਆਪ ਸੇਵਾ ਕਰਦੇ ਆ। ਥੱਲੇ ਬੈਠੇ ਉਹਨੂੰ ਕੁਰਸੀ ਤੇ ਬਿਠਾਇਆ ਨਹੀਂ, ਪਿਆਰ ਕੇ ਪੰਛੀ ਸਦਾ ਵਾਸਤੇ ਉੱਚੇ ਹੀ ਹੋਤੇ ਹੈ। ਉਹ ਪਿਆਰ ਦਾ ਇੱਕ ਕਿ ਆਸ਼ਕ ਸੀ ਤੇ ਭਗਵਾਨ ਪਿਆਰ ਦੀ ਸ਼ਮਾ ਸੀ, ਸ਼ਮਾ ਤੇ ਪਿਆਰ ਦਾ ਪਿਆਰ ਹੀ ਹੈ। ਤੇ ਉਹ ਦੱਸਦੇ ਵੀ ਸੁਧਾਮਾ ਮਨ ਚ ਸੋਚਦਾ ਵੀ ਇੰਨੀਆਂ ਇਸਤਰੀਆਂ ਤੇ ਜੇ ਕੱਲੀ ਕੱਲੀ ਨੂੰ ਆਸ਼ੀਰਵਾਦ ਦਿੱਤੀ ਤਾਂ ਕਈ ਦਿਨ ਲੱਗ ਜਾਣਗੇ। ਆਉਂਦਾ ਨਾ ਭਗਵਤ ਪੁਰਾਣ ਦੇ ਵਿੱਚ ਵੀ ਆਸ਼ੀਰਵਾਦਾਂ ਦਵਾਈਆਂ ਭਗਵਾਨ ਨੇ, ਬ੍ਰਾਹਮਣਾਂ ਦੀ ਆਸ਼ੀਰਵਾਦ ਤਾਰ ਕੇ ਲੈ ਜਾਂਦੀ ਹੈ, ਵੱਡੇ ਪੁਰਸ਼ ਦੀ ਆਸ਼ੀਰਵਾਦ ਤਾਰ ਕੇ ਲੈ ਜਾਂਦੀ ਹੈ, ਗਊ ਦੀ ਆਸ਼ੀਰਵਾਦ ਤਾਰ ਕੇ ਲੈ ਜਾਂਦੀ ਹੈ। ਕੋਈ ਬੰਦਾ, ਗੱਲ ਬੜੇ ਪ੍ਰੇਮ ਨਾਲ ਸੁਣੋ, ਕੋਈ ਬੰਦਾ ਸੰਤਾਂ ਦੀ ਸ਼ਰਨ ਵਿੱਚ ਆ ਗਿਆ,
ਤੇ ਉਹਨੂੰ ਸੰਤ ਕਹਿੰਦੇ ਪੁਰਸ਼ਾ ਨਾਮ ਜਪਿਆ ਕਰ। ਉਹ ਕਹਿੰਦਾ ਜੀ ਨਾਮ ਦੇ ਦਿਓ। ਮਹਾਪੁਰਸ਼ਾਂ ਨੇ ਨਾਮ ਦੇਤਾ। ਉਹ ਕਹਿੰਦਾ ਜੀ ਮੈਨੂੰ ਇਉਂ ਦੱਸੋ ਵੀ ਨਾਮ ਦੀ ਨਿਸ਼ਾਨੀ ਕੀ ਆ, ਵੀ ਮੇਰਾ ਨਾਮ ਕਿ ਸੰਪੂਰਨ ਹੋ ਗਿਆ, ਸਫਲ ਹੋ ਗਿਆ। ਸੰਤਾਂ ਕੋਲ ਇੱਕ ਸੋਟੀ ਪਈ ਸੀ ਬਾਂਸ ਦੀ, ਚੱਕ ਕੇ ਫੜਾਤੀ। ਕਹਿੰਦੇ ਜਿੱਦੇ ਤੇਰਾ ਸਿਮਰਨ ਪੂਰਾ ਹੋ ਗਿਆ ਉਹਦੇ ਸੋਟੀ ਹਰੀ ਹੋ ਜਾਊਗੀ। ਉਹ ਕਹਿੰਦਾ ਜੀ ਠੀਕ ਹੈ। ਉਹ ਤੀਰਥਾਂ ਤੇ ਫਿਰਨ ਲੱਗ ਗਿਆ, ਨਾਮ ਜਪਣ ਲੱਗ ਗਿਆ। ਇੱਕ ਦਿਨ ਗਊ ਜਲ ਪੀਣ ਵਾਸਤੇ ਨਦੀ ਤੋਂ ਆਈ। ਨਦੀ ਦੇ ਵਿੱਚ ਕੋਈ ਬਹੁਤ ਵੱਡਾ ਜਾਨਵਰ ਸੀ। ਗਊ ਜਦੋਂ ਮੂੰਹ ਥੱਲੇ ਕਰਿਓ, ਜਾਨਵਰ ਮੂੰਹ ਨੂੰ ਫੜੇ ਤੇ ਉਹ ਦੂਰੋਂ ਖੜਾ ਵੇਂਦਾ। ਉਹ ਕਹਿੰਦਾ ਵੀ ਗਊ ਨੂੰ ਪਾਣੀ ਨਹੀਂ ਪੀਣ ਦਿੰਦਾ, ਕੋਈ ਜਾਨਵਰ ਹੈ। ਗਊ ਭੱਜ ਗਈ। ਉਹ ਉੱਥੇ ਜਾ ਵੜਿਆ, ਜਾ ਕੇ ਉਹਨੇ ਵੇਖਿਆ ਬਹੁਤ ਵੱਡਾ ਜਾਨਵਰ ਹੈ। ਉਹੀ ਸੰਤਾਂ ਦੀ ਸੋਟੀ ਦਿੱਤੀ ਉਹਨੇ ਮਾਰੀ ਤੇ ਉਹ ਜਾਨਵਰ ਸੀ ਜਿਹੜਾ ਲੁੱਟ ਗਿਆ, ਫੜ ਕੇ ਉਹਨੇ ਬਾਹਰ ਕੱਢਤਾ, ਉਹ ਮਰ ਗਿਆ। ਆਪ ਪਾਸੇ ਹੋ ਗਿਆ, ਗਊ ਆਈ, ਗਊ ਨੇ ਪਾਣੀ ਪੀਤਾ। ਪਾਣੀ ਪੀ ਕੇ ਇੱਕ ਛੋਟਾ ਜਿਹਾ ਨਾਲ ਬੱਸਰੂ ਸੀ ਉਹਦੇ ਕੋਲੇ, ਗਊ ਦੇ ਮੰਗਰ। ਜਦੋਂ ਪਾਣੀ ਨਾਲ ਰੱਜ ਕੇ ਗਊ ਨੇ ਬੱਸਰੂ ਨੂੰ ਦੁੱਧ ਚੰਗਾਇਆ ਤੇ ਉਸੇ ਵੇਲੇ ਸੋਟੀ ਹਰੀ ਹੋ। ਤਾਂ ਉਹ ਸੰਤਾਂ ਕੋਲੇ ਗਿਆ, ਸੰਤਾਂ ਨੂੰ ਕਹਿੰਦਾ ਜੀ ਅੱਜ ਆ ਸੋਟੀ ਹਰੀ ਹੋ ਗਈ। ਅੱਜ ਕਹਿੰਦੇ ਇੱਕ ਯੱਗ ਨੀ, ਤੂੰ ਕਰੋੜਾਂ ਸਮੇਤ ਯੱਗ ਕਰਤੇ, ਗਊ ਦੀ ਸੇਵਾ ਕਰਤੀ। ਤੇ ਉਹ ਭਗਵਾਨ ਕਹਿੰਦੇ ਗਊ ਬ੍ਰਾਹਮਣ ਕੰਨਿਆ ਇਹਨਾਂ ਦੀ ਸੇਵਾ। ਕਹਿੰਦੇ ਵੀ ਸਧਾਮਾ 10 ਦਿਨ ਦੁਆਰਕਾ ਚ ਰਿਹਾ। ਜਦੋਂ 10 ਦਿਨ ਦੁਆਰਕਾ ਦੇ ਵਿੱਚ ਰਿਹਾ, ਫੇਰ ਸਧਾਮਾ ਕਹਿੰਦਾ ਤੁਹਾਡੇ ਕੋਲੇ ਰਹਿਣਾ ਤਾਂ ਕੰਮ ਸਰਦੇ ਬਾਧਿਆਂ ਦਾ, ਆਗਿਆ ਦੇ ਨੰਦ ਲਾਲ ਹਾਲ ਜਾ ਦੇਖਾਂ ਘਰਦਿਆਂ ਦਾ। ਮਹਾਰਾਜ ਤੁਹਾਡੇ ਕੋਲੇ ਤਾਂ ਸਰਦੇ ਵਰਦੇ ਮਾਇਆ ਦੇ ਵਿੱਚ ਪੂਰਾ ਹੋਵੇ, ਹਰ ਇੱਕ ਪੱਖੋਂ ਪੂਰਾ ਹੋਵੇ, ਉਹ ਰਹਿ ਸਕਦਾ। ਮੈਨੂੰ ਹੁਣ ਤੁਸੀਂ ਆਗਿਆ ਦਿਓ, ਮੈਂ ਆਪਦੇ ਘਰ ਨੂੰ ਜਾਣਾ। ਸਧਾਮੇ ਨੂੰ ਕਹਿੰਦੇ ਸਧਾਮੇ 2 ਦਿਨ ਹੋਰ ਰਹਿ। ਉਹ ਕਹਿੰਦਾ ਮਹਾਰਾਜ 10 ਦਿਨ ਤਾਂ ਹੋ ਗਏ। ਕਹਿੰਦੇ 12 ਦਿਨ ਪੂਰੇ ਕਰਦੇ, 13ਵੇਂ ਦਿਨ ਤੋਰਾਂਗੇ। ਭਗਤ ਸਧਾਮਾ ਮਿੱਤਰ ਗੁਰ ਭਾਈ, ਮੇਰੇ ਨਾਲ ਉਹਦੇ ਕਈ ਰਿਸ਼ਤੇ ਆ, ਮੈਥੋਂ ਵੱਡਾ ਮੇਰਾ ਗੁਰ ਭਾਈ ਵੀ ਹੈ ਤੇ ਮੇਰਾ ਪ੍ਰਾਚੀਨੀ ਭਗਤ ਮਿੱਤਰ ਹੈ, ਤੇ ਤੂੰ ਉਸ ਦੇ ਐਸੀ ਪੁਰੀ ਬਣਾ ਦੇ ਕਿ ਉਸ ਨੂੰ ਬਾਹਰੋਂ ਨਾ ਸਮਾਨ ਲਿਆਉਣਾ ਪਵੇ, ਅੰਦਰੇ ਵਿੱਚੋਂ ਹੀ ਰਿੱਧੀਆਂ ਸਿੱਧੀਆਂ ਵਾਸਨਾ ਪੂਰੀ ਹੋਈ ਜਾਣ। ਇੱਕ ਭਗਵਾਨ ਕ੍ਰਿਸ਼ਨ ਮਹਾਰਾਜ ਵਿਸ਼ਵਕਰਮਾ ਨੂੰ ਹੁਕਮ ਲਗਾਉਂਦੇ ਆ, ਸੁਣੋ ਭਲਾ ਵੀ ਕੀ ਲਗਾਉਂਦੇ। ਐਸਾ ਭਵਨ ਬਣਾ ਦੇ ਮੇਰੇ ਭਗਤ ਸਧਾਮੇ ਦਾ, ਜੈਸਾ ਅੱਜ ਤੱਕ ਤੈਨਾ ਹੋਵੇ ਕੋਈ ਬਣਾਇਆ। ਸਦ ਲਿਆ ਵਿਸ਼ਵਕਰਮਾ ਨੂੰ, ਪਾਸ ਬਿਠਾ ਲਿਆ ਸ਼ਾਮ ਨੇ, ਮੇਰਾ ਭਗਤ ਸਧਾਮਾ ਵਿੱਚ ਦੁਆਰਕਾ ਆਇਆ। ਹੋਰੀ ਦੀਆਂ ਸਿੱਧੀਆਂ ਦੇ ਕੇ ਵਿਸ਼ਵਕਰਮਾ ਨੂੰ ਤੋਰਤਾ, ਜਾ ਕੇ ਗੋਕਲ ਦੇ ਵਿੱਚ ਨਕਸ਼ਾ ਨਮਰ ਚਾਹਾਇਆ। ਲੰਕਾ ਸ਼ੋਰ ਨਦੀ ਜਾ ਸੋਹਣੀ ਬਣਾਈ ਰਾਵਣ ਦੀ, ਤੈ ਉਸੇ ਤੇਰਾ ਹੋਵੇ ਉਹਦਾ ਰੰਗ ਸਵਾਇਆ। ਉਹ ਕਿਧਰੇ ਉੱਡ ਗਈ ਛਪਰੀ ਉਸਰੇ ਮਹਿਲ ਸਧਾਮੇ ਦੇ, ਵਰਤੀ ਕਲਾ ਕੁਦਰਤੀ ਰਾਤੋ ਰਾਤ ਬਣਾਇਆ। ਉਹ ਕਹਿੰਦੇ ਪੁਰੀ ਬਣਾ ਦੇ ਐਸੀ ਸੋਹਣੀ ਪਿਆਰੇ ਦੀ, ਭੇਜੇ ਸ਼ਾਮ ਸੁੰਦਰ ਨੇ 1 ਮਿੰਟ ਨਾ ਲਾਇਆ। ਆਹਿਆ ਕੌਣ ਸਦਾਗਰ ਸ਼ੁਰ ਪਿਆ ਵਿੱਚ ਸ਼ਹਿਰ ਦੇ, ਦਰਸ਼ਨ ਕਰਨ ਵਾਸਤੇ ਸਾਰਾ ਸ਼ਹਿਰ ਸਦਾਇਆ। ਉਹ ਹੀਰੇ ਜਤੜ ਜੜਾਊ ਜੜਤੇ ਵਿੱਚ ਮਕਾਨ ਦੇ, ਸਿਫਤਾਂ ਕਰਨ ਦੇਵਤੇ ਨੂਰੀ ਰੰਗ ਚੜਾਇਆ। ਉਹ ਮਾਲਕ 3 ਲੋਕ ਦਾ ਹੋ ਗਿਆ ਖੁਸ਼ੀ ਸਧਾਮੇ ਤੇ, ਸਾਰੇ ਕਹਿੰਦੇ ਇਹ ਤਾਂ ਸ਼ਾਮ ਸੁੰਦਰ ਦੀ ਮਾਇਆ। ਭਗਵਾਨ ਨੇ ਵਿਸ਼ਵਕਰਮਾ ਨੂੰ ਹੁਕਮ ਦਿੱਤਾ ਤੇ ਵਿਸ਼ਵਕਰਮਾ ਉੱਥੇ ਗਿਆ ਜੁਮਲਾ ਅਰਜਣ। ਜਦੋਂ ਗਿਆ ਤੇ ਉਹ ਜਾ ਕੇ ਘਰ ਪੁੱਛਿਆ, ਸੁਸ਼ੀਲਾ ਸਧਾਮੇ ਦਾ ਘਰ ਇਹੀ ਆ? ਉਹ ਕਹਿੰਦੀ ਹਾਂ। ਤੂੰ ਕੌਣ ਹੈ? ਉਹ ਕਹਿੰਦੇ ਅਸੀਂ ਸਧਾਮੇ ਦੇ ਨੌਕਰ ਹੈ, ਸਾਨੂੰ ਦੁਆਰਕਾ ਦੇ ਵਿੱਚੋਂ ਭੇਜਿਆ, ਦੁਆਰਕਾ ਦੇ ਮਾਲਕ ਨੇ
असी तेनू इथे पुरी बना के देनी है, मकान बनाउणा है। सुदामे दे घरों सुशीला माता ते सतजुग दा पैर, असी सुनियो गल ध्यान नाल मानियां बैठियां। ता उहने इउं नहीं कहा भी पहला मेरा मकान बना दो, ओह कहिंदी गलत बात आ, साडा कल्यां दा मकान बना दोगे जेडे सानू 30 साल दे के भोजन छकण नू दिंदे आ, दार सुधार जिन्हां तों मैं लिया, सब तो पहला मकान इन्हां दे बनने चाहीदे आ, फिर साडा बनायो। ता ओह दसदे आ भी विश्वकर्मा ने सारी पुरी रचती सोने दी, ते बाद दे विच ओहनू पुछा भी हुण दस, ओह कहिंदी बना दो। फिर दसदे आ भी ओहदे मकान बनाए, इह आ गुरमुखां दी निशानी। जेडे मनमोह लोग होंदे आ मनमुख, ओह कहणगे इन्हां दा घर तां साडे नालों छोटा ही होना चाहीदा, साथों इह मंगदा रहे। सुशीला कहिंदी मैं इन्हां तों मंग मंग के लिआउंदी रही आ, सब तो पहला अमीर यह होने चाहिए, यह है गुरमुखां की निशानी। तो फिर दस्या पुरी बना के विश्वकर्मा कहना महाराज हर तरह की सहूलत विच हुण तां जाना है। हां जी, सुदामे नूं भगवान कृष्ण ने उही फटे वस्त्र ओहदे सांभे सी ला के फड़ाते, सुदामे आ वस्त्र तू पाला, जंगल दे विच दी जाना है, ते मूरे लटेरे आ तेनू कुछ कहणगे भी कि अमीर बंदा इहनू लुकोला। ता ओह सुदामे ने वस्त्र पा ले। सुखदेव महाराज दे पिता वेद व्यास जी ने एक चौपाई लिखी है, भागवत विच आउंदी है, जदों सुदामा तुरिया जांदा है मन दे विच सोचदा है बई जेहो जिहा गरीब आया सी ओहो जिहा ही मोड़ता, सोचत है मन माहे, सोचदा मन दे विच बई मैं आया, बई दिता तां भगवान ने कुछ नहीं, बई कहिंदा फेर कहिंदा नहीं नहीं ओ अंतर जामी है, तैनू इस करके माया नहीं दित्ती बई इहदे ते माया ना पै जे, चलो जे कुछ दिता नहीं तां मेरा राजे महाराजां च सत्कार तां कीता, ते जे कहिंदे भी असीं तां इहनू जाणदे ही नहीं फेर की अपना हुंदा। सुदामा फिर सोचदा सोचदा आपदी पुरी दे विच आ गया, वेख्या सारा शहर सोने दा। सुदामे ने कहा भी आ तां कोई अपनी कुल्ली ढा के किसी ने मकान बना लिया। ते फिर सुशीला कहिंदे आ तीन मंजिली कोठी तों उतरी, ते सुदामे नूं वेख के आरती दा थाल लियाई, आरती कीती, कहिंदी महाराज आ जा पति मेरिया, मकान तेरे ने, ए तेरे मकान है। सो सुदामे भगत नूं मिठे मिठे बोल सुशीला बोलदी आ, कविता सुनो, कहिंदी महाराज पति जी गरीबी मत मार दिंदी है, अरश तो फर्श ते उतार दिंदी है, ए गरीबी ऐसी है दुख बहुत बड़ा। एक फिर सुशीला सुदामे नूं हाथ जोड़ के अंदर सुनो भला भी किवें लजांदी। प्रेम विच आउणा पैंदा है गोपाल नूं, ताही तन्ने जट दे चराउंदा माल नूं, ताही तन्ने जट दे चराउंदा माल नूं। आ गया सुदामा जा भवन कोल जी, ए भवन कोल जी, मिठे मिठे बोल बोल दी सुशीला बोल जी, ओ मिठे मिठे बोल दी सुशीला बोल जी। चरना च कर दी नमस्कार जी, थोड़ी भगती दी होगी जय जयकार जी, थोड़ी भगती दी होगी जय जयकार जी। ओ दोवें हाथ जोड़ चरना ते टह गई, चरना ते टह गई, देव मत होगी साड़ सती लै गई, देव मत होगी साड़ सती लै गई। बख्शो कसूर मैं हां गुनाहगार जी, मैं हां गुनाहगार जी, थोड़ी भगती दी होगी जय जयकार जी, थोड़ी भगती दी होगी जय जयकार जी। कौड़े बोल बोले मेरी मत टोर सी, कहिंदी मत टोर सी, थोड़ी नूरी दुनिया टकाना होर सी, थोड़ी नूरी दुनिया टकाना होर सी। ओ रोशनी रहूगी थोड़ी जुग चार जी, रोशनी रहूगी थोड़ी जुग चार जी, थोड़ी भगती दी होगी जय जयकार जी, थोड़ी भगती दी होगी जय जयकार जी। ओ मैनू की पता सी गीता दे ज्ञान दा, गीता दे ज्ञान दा, थोड़े नाल प्यार इन्ना भगवान दा, थोड़े नाल प्यार इन्ना भगवान दा। मला विच दित्ते महल असार जी, महल असार जी, थोड़ी भगती दी होगी जय जयकार जी,
ਆ ਥੋਡੀ ਭਗਤੀ ਦੀ ਹੋ ਗਈ ਜੈ ਜੈਕਾਰ ਜੀ। ਪਿਆ ਜੀ ਗਰੀਬੀ ਮਤ ਮਾਰ ਦਿੰਦੀ ਆ, ਕਹਿੰਦੀ ਮਾਰ ਦਿੰਦੀ ਆ, ਅਰਸੋਂ ਫਰਸ ਤੇ ਉਤਾਰ ਦਿੰਦੀ ਆ, ਅਰਸੋਂ ਫਰਸ ਤੇ ਉਤਾਰ ਦਿੰਦੀ ਐ। ਵੱਡੇ ਵੱਡਿਆਂ ਦੀ ਦੇਵੇ ਮਤ ਮਾਰ ਜੀ, ਇਹ ਮਤ ਮਾਰ ਜੀ, ਥੋਡੀ ਭਗਤੀ ਦੀ ਹੋ ਗਈ ਜੈ ਜੈਕਾਰ ਜੀ, ਥੋਡੀ ਭਗਤੀ ਦੀ ਹੋ ਗਈ ਜੈ ਜੈਕਾਰ ਜੀ। ਉਹ ਦੇਖ ਕੇ ਸੁਦਾਮਾ ਵੀ ਦੀਵਾਨਾ ਹੋ ਗਿਆ, ਐ ਦੀਵਾਨਾ ਹੋ ਗਿਆ, ਘਰ ਵਿੱਚ ਖੁਸ਼ੀ ਦਾ ਖਜ਼ਾਨਾ ਹੋ ਗਿਆ, ਘਰ ਵਿੱਚ ਖੁਸ਼ੀ ਦਾ ਖਜ਼ਾਨਾ ਹੋ ਗਿਆ। ਬੱਚੇ ਆ ਗਏ ਜਿਸ ਹੰਸਾਂ ਦੀ ਡਾਰ ਜੀ, ਹੰਸਾਂ ਦੀ ਡਾਰ ਜੀ, ਥੋਡੀ ਭਗਤੀ ਦੀ ਹੋ ਗਈ ਜੈ ਜੈਕਾਰ ਜੀ, ਥੋਡੀ ਭਗਤੀ ਦੀ ਹੋ ਗਈ ਜੈ ਜੈਕਾਰ ਜੀ। ਉਹ ਜਿਹੜੇ ਪਾਸੇ ਪੰਡਤ ਨਜ਼ਰ ਮਾਰਦਾ ਸੀ, ਨਜ਼ਰ ਮਾਰਦਾ ਜਲਬਾ ਅਲਾਹੀ ਕ੍ਰਿਸ਼ਨ ਮਰਾਰਦਾ, ਜਲਬਾ ਅਲਾਹੀ ਕ੍ਰਿਸ਼ਨ ਮਰਾਰਦਾ, ਕਰਦਾ ਬਰਾੜ ਵੀ ਨਵ ਸ਼ਕਾਰ ਜੀ, ਹੋ ਨਵ ਸ਼ਕਾਰ ਜੀ, ਥੋਡੀ ਭਗਤੀ ਦੀ ਹੋ ਗਈ ਜੈ ਜੈਕਾਰ ਜੀ, ਥੋਡੀ ਭਗਤੀ ਦੀ ਹੋ ਗਈ ਜੈ ਜੈਕਾਰ ਜੀ। ਭਗਤ ਸੁਧਾਮਾ ਅੰਦਰ ਜਾ ਵੜਦਾ। ਸੋ ਇਹ ਪ੍ਰਸੰਗ ਇੱਥੇ ਪੂਰਾ ਹੋ ਗਿਆ ਤੇ ਮੈਂ ਧੰਨਵਾਦ ਕਰਦਾ ਸਾਜਨ ਸਟੂਡੀਓ ਲੋਪੋ ਸਾਹਿਬ ਵਾਲੇ। ਤੇ ਜਦੋਂ ਤੁਸੀਂ ਕਿਸੇ ਨੇ ਡੈਕਸ ਖਰੀਦਣੀ ਹੋਵੇ ਇਹਨਾਂ ਕੋਲੋਂ ਲਿਆਇਓ, ਲੋਪੋ ਅੱਡੇ ਤੇ ਇਹਨਾਂ ਦੀ ਦੁਕਾਨ ਆ। ਇਹ ਮਹਾਰਾਜ ਦਾ ਵਰਦਾਨ ਦਿੱਤਾ ਸਵਾਮੀ ਦਰਬਾਰਾ ਸਿੰਘ ਮਹਾਰਾਜ ਲੋਪੋ ਵਾਲਿਆਂ ਦਾ। ਕਹਿੰਦੇ ਜਿਹੜਾ ਇਹ ਪ੍ਰਸੰਗ ਸੁਣ ਲੂਗਾ ਉਹਦੀ ਕੰਗਾਲੀ ਚੱਕੀ ਜਾਊਗੀ। ਇਹ ਪ੍ਰਸੰਗ ਤੁਸੀਂ ਬਹੁਤ ਸੁਣਿਓ ਬੜੇ ਪ੍ਰੇਮ ਨਾਲ ਤੇ ਇਹ ਸਾਜਨ ਸਟੂਡੀਓ ਵਾਲਿਆਂ ਦਾ ਧੰਨਵਾਦ ਕਰਦਾ।